ਪਿਛਲੀ ਆਤਮਾ ਦੇ ਪ੍ਰਤੀ ਜੁੜ ਬੈਠੇ ਹੋ। ਸਤਿਗੁਰੂ ਦੀ ਕਿਰਪਾ ਕਰਨ ਅੱਜ ਆਪਾਂ ਵਿਛੜੀ ਆਤਮਾ ਦੀ ਯਾਦ ਵਿੱਚ ਜੁੜ ਬੈਠੇ ਹਾਂ। ਸਮਾਂ ਆਵੇਗਾ ਆਪਣੀ ਯਾਦ ਵਿੱਚ ਵੀ ਇਸ ਤਰ੍ਹਾਂ ਸੰਗਤਾਂ ਜੁੜ ਕਰਕੇ ਬੈਠ ਜਾਣਗੀਆਂ। ਅੱਜ ਦਾਸ ਨੇ ਵਿਛੜੀ ਉਹ ਆਤਮਾ ਦੀ ਯਾਦ 'ਚ ਕੀਰਤਨ ਕੀਤਾ ਹੈ। ਇੱਕ ਦਿਨ ਜ਼ਰੂਰ ਆਵੇਗਾ ਜਿਸ ਦਿਨ ਮੇਰੀ ਯਾਦ ਵਿੱਚ ਵੀ ਇਸ ਤਰ੍ਹਾਂ ਸੰਗਤਾਂ ਬੈਠ ਕੇ ਕੀਰਤਨ ਕਰਨਗੀਆਂ, ਮੇਰੀ ਯਾਦ ਵਿੱਚ ਵੀ ਚਲੀਆਂ ਜਾਣਗੀਆਂ। ਇਹ ਸਮਾਂ ਹਰ ਪ੍ਰਾਣੀ 'ਤੇ ਆਉਣਾ ਹੈ, ਹਰ ਘਰ ਵਿੱਚ ਆਉਣਾ ਹੈ। ਮਤ ਜਾਣ ਕਿ ਮੇਰੇ 'ਤੇ ਨਹੀਂ ਆਉਣਾ, ਸਭ 'ਤੇ ਆਉਣਾ। ਕਿਸੇ 'ਤੇ ਪਹਿਲਾਂ ਆ ਜਾਣਾ, ਕਿਸੇ 'ਤੇ ਬਾਅਦ ਵਿੱਚ ਆਉਣਾ, ਪਰ ਆਉਣਾ ਸਾਰਿਆਂ ਦੇ ਉੱਤੇ ਹੈ। ਸਤਿਗੁਰੂ ਜੀ ਕਿਰਪਾ ਕਰਨ। ਸਤਿਕਾਰਯੋਗ ਮੇਰੇ ਭੈਣ ਜੀ ਅਮਰਜੀਤ ਕੌਰ, ਸਾਬਕਾ ਸਰਪੰਚ ਸਾਹਿਬ ਜੀ, ਇਹਨਾਂ ਦੀ ਧਰਮ ਪਤਨੀ, ਔਰ ਸਤਿਕਾਰਯੋਗ ਸਰਪੰਚ ਸਾਹਿਬ ਹਰਪ੍ਰੀਤਪਾਲ ਸਿੰਘ ਜੀ ਡਿੰਪਲ, ਔਰ ਇਹਨਾਂ ਦੇ ਦੂਸਰੇ ਬੇਟੇ ਪ੍ਰਭਜੋਤ ਸਿੰਘ ਜੀ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਸੇਵਾ ਕਰਨ ਦਾ ਬਲ ਅਤੇ ਉਦਮ ਬਖਸ਼ਿਸ਼ ਕਰਨ। ਇਸ ਜਨਮ ਦਾ ਇਹੋ ਇਲਾਹਾ ਹੈ ਕਿ ਜਿੰਨਾ ਵੀ ਵੱਧ ਤੋਂ ਵੱਧ ਨਾਮ ਜਪ ਲਈਏ, ਜਿੰਨਾ ਵੱਧ ਤੋਂ ਵੱਧ ਸਿਮਰਨ ਕਰ ਲਈਏ, ਕਿਉਂਕਿ ਇਹ ਜਨਮ ਦੁਬਾਰਾ ਨਹੀਂ ਮਿਲਣਾ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਵੇਰੇ ਅੰਮ੍ਰਿਤ ਵੇਲੇ ਕੋਠਾ ਸਾਹਿਬ ਤੋਂ ਚੱਲ ਪੈਂਦਾ, ਉਸ ਵੇਲੇ ਜਿਹੜਾ ਕੀਰਤਨੀਆ ਸਿੰਘ ਉਹਨੂੰ ਦਰਸ਼ਨ ਦਾ ਸ਼ਬਦ ਪੜ੍ਹਨਾ ਪੈਂਦਾ, ਦਰਸ਼ਨ ਉਨੀ ਦੇਰ ਪੜ੍ਹੀ ਜਾਂਦਾ ਹੈ ਜਿੰਨੀ ਦੇਰ ਗੁਰੂ ਸਾਹਿਬ ਦਲੀਜਾਂ ਦੇ ਅੰਦਰ ਨਹੀਂ ਆਉਂਦੇ। ਜਦੋਂ ਦਲੀਜਾ ਅੰਦਰ ਆਉਂਦੇ ਨੇ ਉਦੋਂ ਸਮਾਪਤੀ ਕਰਦਾ ਹੈ। ਦਰਸ਼ਨ ਦਾ ਬਹੁਤ ਵੱਡਾ ਮਹੱਤਵ ਹੈ। ਜਦੋਂ ਘਰੋਂ ਤੁਰ ਕੇ ਆਉਣਾ, ਇੱਕ ਪੈਰ ਨਾਲ ਆਖੋ ਵਾਹਿਗੁਰੂ। ਉਹਨਾਂ ਕੋਲ ਧੰਨਵਾਦ ਜਿਨ੍ਹਾਂ ਨੇ ਦਾਸ ਨੂੰ ਹੁਕਮ ਕਰਕੇ ਪ੍ਰਭੂ ਵਰਗੀਆਂ ਸੰਗਤਾਂ ਨੇ ਇਸ ਨਗਰ ਦੇ ਵਿੱਚ ਪਹਿਲੀ ਵਾਰੀ ਦਰਸ਼ਨ ਕਰਵਾਏ ਨੇ। ਸਤਿਗੁਰੂ ਜੀ ਕਿਰਪਾ ਕਰਨ। ਆਓ ਹੁਣ ਬਾਬਾ ਜੀ ਵੱਲੋਂ ਹੁਕਮ ਹੋਇਆ ਵਿੱਚ ਦੀ ਆਤਮਾ ਦੀ ਯਾਦ ਵਿੱਚ ਅਰਦਾਸ ਹੋਵੇਗੀ, ਪਰ ਅਰਦਾਸ ਤੋਂ ਪਹਿਲਾਂ ਆਓ ਚਿੰਪੌੜੀਆਂ ਆਨੰਦ ਸਾਹਿਬ ਜੀ ਦੀਆਂ ਉਪਰੰਤ ਬਾਬਾ ਜੀ ਅਰਦਾਸ ਕਰਨਗੇ। ਸਤਿਗੁਰੂ ਜੀ ਕਿਰਪਾ ਕਰਨ। ਰਾਮ ਕਲੀ ਮਹਲਾ ਤੀਜਾ ਨੰਦ ਇੱਕ ਓਮਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ
दीवान सजाए गए सजे हुए दीवाना दे विच वैराग माई कीर्तन हुए हन जीओ दाता जीओ कृपा करनी जी रहमत करनी जी आप जी ने समुची बाणी दा भाव कीर्तन दा भाव उस विशते हुई आत्मा नूं बख्शिश करना जीव आत्मा तो मात लोक दे विच विचरदियां होईयां अनेकां प्रकार दियां गलतियां हो गईयां होणगियां आप जी दे वचन हन जैसा बालक भाए सुभाई लख अपराध कमावै कर उपदेश चित्ते महं भाती बहुत पिता गल लावै अब की बार बख्श बंदे को बहुत न पुजन फेरा दे महावाकां दे अनुसार आप जिया ने जीव आत्मा दे अपना ना चितारदिया होया आवागमन दे चक्रां तों बचा करके अपने चरणा दे विच निवास बख्श लैना जी पिछे परिवार दे सिर ते मेरा भरिया हथ रख के परिवार नूं भाणा मन्नण दा बल ते बुद्ध बख्शिश करनी जी परिवार दे विच सुख शांति बख्शनी प्यार इतफाक बख्शना किरत कमाइयां च बरकतां पाउणियां कारोबारी वाधे बख्शने आदियां व्याधियां उपाधियां तों बचाउणा दाता जीओ कृपा करनी रहमत करनी आप जी ने आने वाले समयां दे विच परिवार दियां झोलियां खुशियां दे नाल भरदियां दूर होने तो चल के आईयां संतां दियां हाजरियां प्रवान करनियां कदम कदम चलिया लेखे विच लाउणा त्रे फुलपे तमां प्रवान करनियां ऐस वेले जो भी माई भाई आप जी दियां चरणां दे विच जो भी आसा मनसा लै करके हाजिर होया है सो गुरमत दे अनुसार संपूर्ण करके गुरमत दे अनुसार संपूर्ण करके नदरी नदर निहाल करना जीओ दाता जी आप जी ने कृपा करनी रहमत करनी समूह संतां दियां अरदासां बेनतियां प्रवान करदियां होईयां अपने महावाकां देहो सजन आसीस दियां जो होवै साहिब सो मेल दे अनुसार पिछली आत्मा नूं सदीव का अपने चरणां दे विच निवास देना जीओ परिवार ते मेरा भरिया हथ रखना तंदुरुस्ती बख्शनी चलदियां कला बख्शनियां दिन दुगनी रात चौगनी तरक्की बख्शिश करनी जीओ बख्शियां दातां दे विचों पंचम पिता प्रसाद जी की देख अते गुरु के लंगर सजा करके हाजिर किए गए हैं जी आप जी दे दर प्रवान हो प्रवान हुई पिता प्रसाद की देख अते गुरु के लंगर समूह संतां विच वरतौण दी आग्या बख्शो जो छके आप जी का पावन पवित्र नाम जपे अवतार पिता जी कीर्तन करदियां विचारां करदियां अनेक प्रकार दियां गलतियां हो गईयां होणगियां जी अनजान बच्चे समझ के गलती माफ करनियां अगे तो समत बख्शनी मेहरा भरिया हथ सिर ते रखना सुत सुत सेवा करन दा बल बख्शना करो कृपा जी पावन पवित्र हुक्मनामे बख्शिश करके संतां नूं निहार करो सरबत दे कारज रास करने से कम करोने जो आप नूं भाउंदे हो से गुरु प्यारे मिलने जिन्हां मिलिया आप जी का नाम चितावे नानक नाम चढ़ी कला तेरे भाणे सरबत दा गुलाम वाहिगुरु जी का खालसा वाहिगुरु जी की बोले सुनहरा वाहिगुरु जी का खालसा वाहिगुरु जी की फतेह असली महला पहला हम आदमी हां एकदमी मोहलत होत ना जाना नानक बिन मैं तिसे सरे ओ जाके जी प्राणा हम आदमी हां एकदमी मोहलत मोहत ना जाना नानक बिन मैं तिसे सरे हो जाके जी प्राणा अंधे जीवन विचार दे सा
ਸੱਚੇ ਪਰਵਦਗਾਰਾ ਜੇ ਤੂੰ ਕਿਸੇ ਨਾ ਦੇਹੀ ਮੇਰੇ ਸਾਹਿਬਾ ਕਿਆ ਕੋਕ ਤੇ ਗਹਿਣਾ ਨਾਨਕ ਬਿਨ ਮੈਂ ਸੋ ਇਸ਼ ਪਾਈਐ ਗੁਰਦੇਵ ਸਿੰਘ ਜੀ ਵਾਸਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਦੇ ਵਾਸਤੇ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਕਿ ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਉਸ ਵਿਛੜੀ ਹੋਈ ਆਤਮਾ ਨੂੰ ਸਦੀਵ ਕਾਲ ਵਾਸਤੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਸੋ ਪਿਆਰਾ, ਮੈਂ ਇੱਕ ਸੰਖੇਪ ਦੀ ਗੱਲ ਕਰਕੇ, ਕਿਉਂਕਿ ਸੇਵਕ ਪਰਿਵਾਰ ਨੇ ਜੋ ਪਰਸੋਂ ਰੋਜ਼ ਤੋਂ ਤੁਰ ਕੇ ਬਾਣੀ ਆਈ ਦੇ ਸ੍ਰੀ ਅਖੰਡ ਜਾਪ ਪ੍ਰਾਰੰਭ ਕਰਵਾਏ, ਸੰਪੂਰਨਤਾ ਤੋਂ ਉਪਰੰਤ ਦੀਵਾਨ ਸਜੇ, ਜਾਨੀ ਦਲਜੀਤ ਸਿੰਘ ਜੀ ਹੋਰਾਂ ਨੇ ਵਿਰਾਗ ਮਾਈ ਕੀਰਤਨ ਕੀਤਾ ਔਰ ਜੀਵਨ ਦੀ ਅਸਲ ਸੱਚਾਈ ਦੱਸੀ ਕਿ ਜਿਹੜਾ ਮੌਤ ਹੈ, ਮੌਤ ਸੱਚ ਹੈ, ਇੱਕ ਦਿਨ ਬੰਦੇ 'ਤੇ ਇਹ ਦਿਨ ਆਉਣਾ ਹੈ। ਸੋ ਜੋ ਇੱਕ ਬੇਨਤੀ ਕਰਾਂ, ਮਾਤਾ ਪਿਤਾ ਦਾ ਦੇਣ ਹੈ, ਮਨੁੱਖ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ। ਇੱਕ ਮਨੁੱਖ ਨੇ ਗੱਲ ਕਹੀ ਸੀ ਕਿ ਕਹਿੰਦਾ, ਮੈਂ ਆਪਣੇ ਮਾਤਾ ਪਿਤਾ ਦੀ ਬਹੁਤ ਸੇਵਾ ਕਰਦਾ ਹਾਂ, ਮੇਰਾ ਪਿਤਾ ਮਾਤਾ ਮੰਜੇ 'ਤੇ ਪਿਆ ਹੈ, ਮੈਂ ਹਰ ਵੇਲੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਰਹਿੰਦਾ ਹਾਂ। ਅਤੇ ਉਹਦੇ ਮਿੱਤਰ ਦੋਸਤ ਕਹਿਣ ਲੱਗੇ, ਮਿੱਤਰਾ ਤੂੰ ਪਿਤਾ ਦੀ ਸੇਵਾ ਬਹੁਤ ਕਰਦਾ ਹੈ, ਮਾਤਾ ਦੀ ਸੇਵਾ ਬਹੁਤ ਕਰਦਾ ਹੈ, ਤੇਰੇ ਮਾਤਾ ਪਿਤਾ ਦੀ ਔਲਾਦ ਹੈ, ਉਹ ਦੇਖ ਕੇ ਤੇਰੇ ਰਿਸ਼ਤੇਦਾਰ ਸੱਜਣ ਮਿੱਤਰ ਜਦੋਂ ਆਉਂਦੇ ਹੋਣਗੇ ਨਾ, ਤੇਰੀਆਂ ਸਿਫਤਾਂ ਵੀ ਕਰਦੀਆਂ ਹੋਣਗੇ। ਕਹਿੰਦਾ ਹਾਂ, ਅਤੇ ਕਹਿੰਦੇ ਕਰਦੇ ਕਰਦੇ ਲੋਕ ਇਹ ਗੱਲ ਵੀ ਕਹਿ ਦਿੰਦੇ ਹੋਣ ਵੀ, ਭਰਾਵਾ ਅੱਜ ਦੇ ਤੇਰੇ ਮਾਤਾ ਪਿਤਾ ਦੀ ਹਾਲ ਹੈ, ਹੁਣ ਮਾਲਕ ਪਰਦਾ ਪਾਦਵੇ ਤਾਂ ਚੰਗੀ ਗੱਲ ਹੈ। ਕਹਿੰਦਾ ਇਹ ਗੱਲ ਵੀ ਹੁੰਦੀ ਹੈ, ਤੇ ਕਹਿੰਦਾ ਮੈਂ ਜਿਹੜਾ ਆਪਣੇ ਅਤੀਤ ਦੇ ਵਿੱਚ ਸੋਚ, ਕਦੇ ਤੇਰੇ 'ਤੇ ਇਹੋ ਜਿਹਾ ਸਮਾਂ ਆਇਆ ਹੋਏਗਾ ਜਦੋਂ ਤੂੰ ਕਿਤੇ ਆਤ ਦਾ ਬਿਮਾਰ ਹੋ ਗਿਆ ਹੋਏਗਾ, ਅੱਜ ਤੇਰੇ ਮਾਤਾ ਪਿਤਾ ਬਿਮਾਰ ਹੋਏ ਤੇ ਤੇਰੇ ਮੂੰਹ ਦੇ ਵਿੱਚੋਂ ਇਹ ਲਫ਼ਜ਼ ਨਿਕਲ ਗਏ ਨੇ ਕਿ ਕਿਤੇ ਕਿਰਪਾ ਕਰੇ ਇਹਨਾਂ 'ਤੇ ਪਰਦਾ ਪੈ ਜਾਵੇ ਤਾਂ ਚੰਗੀ ਗੱਲ ਹੈ, ਪਰ ਕਦੇ ਤੇਰੇ 'ਤੇ ਇਹ ਸਮਾਂ ਆਇਆ ਹੋਏਗਾ, ਪਰ ਕਦੇ ਤੇਰੇ ਮਾਤਾ ਪਿਤਾ ਦੇ ਮੂੰਹ ਦੇ ਵਿੱਚੋਂ ਇਹ ਗੱਲ ਨਹੀਂ ਨਿਕਲੀ ਹੋਏਗੀ। ਤੂੰ ਜਦੋਂ ਅੱਤ ਦਾ ਬਿਮਾਰ ਹੋਇਆ ਹੋਵੇਗਾ ਨਾ, ਤੇ ਤੇਰਾ ਮਾਤਾ ਪਿਤਾ ਅਕਾਲ ਪੁਰਖ ਦੇ ਅੱਗੇ ਇਹੀ ਅਰਦਾਸਾਂ ਬੇਨਤੀਆਂ ਕਰਦੇ ਹੋਣਗੇ ਕਿ ਦਾਤਾ ਸਾਡੇ ਪੁੱਤਰ ਦੀ ਜਗ੍ਹਾ ਸਾਨੂੰ ਮੌਤ ਦੇ, ਸਾਡੇ ਪੁੱਤਰ ਦੀ ਆਜਾ ਵਧੇਰੇ ਕਰਦੇ ਪਰ ਇਹਦੀ ਸਜ਼ਾ ਸਾਨੂੰ ਮੌਤ ਦੇ ਦੇ। ਭਾਵ ਮਨੁੱਖ ਕਦੇ ਵੀ ਆਪਣੇ ਮਾਤਾ ਪਿਤਾ ਦਾ ਕਰਜ਼ ਨਹੀਂ ਚੁਕਾ ਸਕਦਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਉਸ ਵਿਛੜੀ ਹੋਈ ਆਤਮਾ ਨੂੰ ਸਦੀਵ ਕਾਲ ਦੇ ਵਾਸਤੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਪਿੱਛੇ ਪਰਿਵਾਰ ਦੇ ਸਿਰ 'ਤੇ ਭਾਣਾ ਹੱਥ ਰੱਖ ਕੇ ਭਾਣਾ ਮੰਦਰ ਬਲ ਬਖਸ਼ਿਸ਼ ਕਰਨ। ਸੋ ਹੁਣ ਸਭ ਤੋਂ ਪਹਿਲਾਂ ਜੋ ਪੱਗ ਦੀ ਰਸਮ ਹੋਣੀ ਹੈ, ਸਰਦਾਰ ਹਰਪ੍ਰੀਤਪਾਲ ਸਿੰਘ ਜੀ ਸਰਪੰਚ, ਉਹਨਾਂ ਨੂੰ ਬੇਨਤੀ ਹੈ ਕਿ ਸਤਿਗੁਰਾਂ ਦੇ ਸਨਮੁੱਖ ਸੱਜਣ ਦੀ ਕਿਰਪਾਲਤਾ ਕਰਨ। ਅਤੇ ਪਰਿਵਾਰ ਦੇ ਵੱਲੋਂ ਇੱਕ ਬੇਨਤੀ ਹੈ ਕਿ ਸਿਰਫ ਪੱਗ ਦੀ ਹੀ ਰਸਮ ਹੋਣੀ ਹੈ, ਹੋਰ ਕਿਸੇ ਵੀ ਰਿਸ਼ਤੇਦਾਰ ਨੇ ਕੋਈ ਇਹੋ ਜਿਹਾ ਲੈਣ ਦਾ
ਜਿਹੜਾ ਸਮਾਜ ਦੀ ਜੋ ਸਮਾਜ ਕੇ ਜ਼ਿੰਮੇਵਾਰੀ ਹੈ ਤੋ ਗੁਰੂ ਕਿਰਪਾ ਕਰੇ ਸਰਦਾਰ ਹਰਪ੍ਰੀਤਪਾਲ ਸਿੰਘ ਦੇ ਸਿਰ 'ਤੇ ਮਿਹਰਾਂ ਭਰਿਆ ਹੱਥ ਰੱਖੇ ਇਹਨਾਂ ਨੂੰ ਸਮਰਥਾ ਬਖਸ਼ੇ ਕਿ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਸੋ ਅਗਲੀ ਜੋ ਪ੍ਰੋਗਰਾਮ ਹੈ ਉਹ ਆਪ ਜੀ ਨੂੰ ਬੋਲੇ ਸੋ ਨਿਹਾਲ ਉਸ ਪਰਮਪਿਤਾ ਪਰਮਾਤਮਾ ਦਾ ਹੁਕਮ ਹੁੰਦਾ ਆਪਾਂ ਸੰਸਾਰ ਦੇ ਵਿੱਚ ਚਲਾਇਮਾਨ ਹੋਣ ਲਈ ਆਉਂਦੇ ਹਾਂ ਔਰ ਜਿਸ ਵੇਲੇ ਉਸ ਪਰਮਾਤਮਾ ਦਾ ਹੁਕਮ ਹੋ ਜਾਂਦਾ ਉਸ ਵੇਲੇ ਆਪਾਂ ਨੂੰ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਪੈਂਦਾ ਇਹ ਇੱਕ ਪਰਮ ਸੱਚਾਈ ਹੈ ਅੱਜ ਸਾਡੇ ਗੁਰਦੇਵ ਸਿੰਘ ਜੀ ਸੰਘਾ ਉਹਨਾਂ ਦੇ ਵਿਅਕਤਿਤਵ ਬਾਰੇ ਉਹਨਾਂ ਦੇ ਜੀਵਨ ਬਾਰੇ ਦੱਸਣ ਦੀ ਜ਼ਿਆਦਾ ਲੋੜ ਨਹੀਂ ਹੈ ਕਿਉਂਕਿ ਇਹ ਬੈਠੀ ਹੋਈ ਪਬਲਿਕ ਸਭ ਬਿਆਨ ਕਰ ਰਹੀ ਹੈ ਕਿ ਉਹ ਕਿਸ ਵਿਅਕਤਿਤਵ ਦੇ ਇਨਸਾਨ ਸਨ ਕਿੱਦਾਂ ਦੇ ਨਿੱਘੇ ਸਵਾਰ ਦੇ ਵਿਅਕਤੀ ਸਨ ਇਹ ਬੈਠੀ ਹੋਈ ਪਬਲਿਕ ਅੱਜ ਬਿਆਨ ਕਰ ਰਹੀ ਹੈ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ ਔਰ ਉਹ ਆਪਣੇ ਪਿੱਛੇ ਉਸੇ ਤਰ੍ਹਾਂ ਉਸ ਫੁੱਲ ਦੀ ਖੁਸ਼ਬੂ ਵਾਂਗੂ ਮਹਿਕਦੀ ਹੋਈ ਫੁਲਵਾੜੀ ਨੂੰ ਛੱਡ ਕੇ ਇਸ ਸੰਸਾਰ ਤੋਂ ਰੁਖਸਤ ਹੋਏ ਆ ਉਹਨਾਂ ਦੇ ਵੱਡੇ ਪੁੱਤਰ ਹਰਪ੍ਰੀਤਪਾਲ ਸਿੰਘ ਡਿੰਪਲ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਜਲੰਧਰ ਸਰਪੰਚ ਹਰੀਮਪੁਰ ਅਤੇ ਉਹਨਾਂ ਦੇ ਦੂਸਰੇ ਪੁੱਤਰ ਪ੍ਰਭਜੋਤ ਸਿੰਘ ਯੂਥ ਕਾਂਗਰਸ ਬਲਾਕ ਨਕੋਦਰ ਅਤੇ ਉਹਨਾਂ ਦੇ ਦਮਾਦ ਪਰਮਜੀਤ ਸਿੰਘ ਬੜੈਨ ਇੰਦਰਜੀਤ ਕੌਰ ਭੈਣ ਕੈਨੇਡਾ ਤੋਂ ਇਸ ਫੁਲਵਾੜੀ ਨੂੰ ਉਹ ਛੱਡ ਕੇ ਗਏ ਆ ਇਸ ਫੁਲਵਾੜੀ ਦਾ ਵੀ ਆਪਾਂ ਦੇਖ ਰਹੇ ਹਾਂ ਜੋ ਰਸੂਖ ਇਸ ਇਲਾਕੇ ਦੇ ਵਿੱਚ ਆਮ ਪਾਰਟੀਆਂ ਦੇ ਨਾਲ ਇਹਦਾ ਦਾ ਰਸੂਖ ਆ ਕਿ ਸ਼ਾਇਦ ਹੀ ਕਿਸੇ ਦਾ ਹੋਵੇ ਤੇ ਮੈਂ ਦੱਸ ਰਿਹਾ ਸੀ ਕਿ ਜਦੋਂ ਚਲੇ ਤਾਂ ਸਾਰਿਆਂ ਨੇ ਹੀ ਜਾਣਾ ਹੈ ਇਹ ਨਿਸ਼ਚਿਤ ਹੈ ਪਰਮ ਸੱਚਾਈ ਹੈ ਆਪਾਂ ਕਿੱਦਾਂ ਜਾਈਏ ਕਿ ਆਪਣੀ ਮਹਿਕ ਇਸ ਸੰਸਾਰ ਦੇ ਵਿੱਚ ਮਹਿਕਦੀ ਰਹੇ ਸਾਡੇ ਸਾਬਕਾ ਸਰਪੰਚ ਗੁਰਦੇਵ ਸਿੰਘ ਜੀ ਸੰਘਾ ਆਪਣੀ ਮਹਿਕਦੀ ਹੋਈ ਫੁਲਵਾੜੀ ਨੂੰ ਛੱਡ ਕੇ ਇਸ ਸੰਸਾਰ ਤੋਂ ਰੁਖਸਤ ਹੋਏ ਆ ਬੈਠੀ ਹੋਈ ਪਬਲਿਕ ਸਾਰੀਆਂ ਚੀਜ਼ਾਂ ਬਿਆਨ ਕਰ ਰਹੀ ਆ ਚਲੇ ਮਿੱਤਰੋ ਆਪਾਂ ਸਭ ਨੇ ਜਾਣਾ ਹੈ ਲੇਕਿਨ ਜਾਂਦੇ ਜਾਂਦੇ ਕੋਈ ਐਸਾ ਕੰਮ ਕਰੀਏ ਕਿ ਲੋਕ ਆਪਾਂ ਨੂੰ ਯਾਦ ਕਰਨ ਕਿ ਕਬੀਰਾ ਜਬ ਹਮ ਆਏ ਜਗਤ ਮੇਂ ਜਗ ਹਸੇ ਹਮ ਰੋਏ ਐਸੀ ਕਰਨੀ ਕਰ ਚਲੇ ਹਮ ਹਸੇ ਔਰ ਜਗ ਰੋਏ ਇਹ ਪਬਲਿਕ ਦੱਸ ਰਹੀ ਅੱਜ ਸੰਸਾਰ ਯਾਦ ਕਰ ਰਿਹਾ ਉਹਨਾਂ ਨੂੰ ਇਲਾਕਾ ਯਾਦ ਕਰ ਰਿਹਾ ਹੈ ਅੱਜ ਬਹੁਤ ਸਾਰੀਆਂ ਸ਼ਖਸੀਅਤਾਂ ਬਹੁਤ ਸਾਰੇ ਪਾਰਟੀਆਂ ਦੇ ਮੈਂਬਰ ਬਹੁਤ ਸਾਰੇ ਪਾਰਟੀਆਂ ਦੇ ਨੁਮਾਇੰਦੇ ਉਹਨਾਂ ਨੂੰ ਸ਼ਰਧਾਂਜਲੀਆਂ ਦੇਣ ਪਹੁੰਚਿਆ ਜਿਸ ਵੇਲੇ ਸੰਸਾਰ ਦੇ ਵਿੱਚੋਂ ਇਨਸਾਨ ਚਲਾ ਜਾਂਦਾ ਹੈ ਸਭ ਤੋਂ ਪਹਿਲੀ ਪ੍ਰਕਿਰਿਆ ਉਹਨਾਂ ਦੀ ਹੁੰਦੀ ਆ ਕਿ ਪੁਸ਼ਪਾਂਜਲੀ ਆਪਾਂ ਸ਼ਮਸ਼ਾਨ ਘਾਟ ਲੈ ਜਾਂਦੇ ਹਾਂ ਪੁਸ਼ਪਾਂਜਲੀ ਦੇ ਕੇ ਅਗਨੀ ਨੂੰ ਸਮਰਪਿਤ ਕਰਕੇ ਆ ਜਾਂਦੇ ਹਾਂ ਉਸ ਤੋਂ ਬਾਅਦ ਦੂਜੀ ਪ੍ਰਕਿਰਿਆ ਤਿਲਾਂਜਲੀ ਜਲ ਦੇ ਵਿੱਚ ਪ੍ਰਵਾਹ ਕਰ ਜਾਂਦੇ ਹਾਂ ਕੋਈ ਅਸਥੀਆਂ ਪ੍ਰਵਾਹ ਕਰ ਦਿੰਦਾ ਕੋਈ ਕਿਸੇ ਤਰ੍ਹਾਂ ਜਲ ਦੇ ਵਿੱਚ ਛੱਡ ਆਉਂਦਾ ਔਰ ਅੱਜ ਅੰਤਮ ਪ੍ਰਕਿਰਿਆ ਜਿਹੜੀ ਇੱਥੇ ਚੱਲ ਰਹੀ ਆ ਸ਼ਰਧਾਂਜਲੀ ਅੱਜ ਆਪਾਂ ਉਹਨਾਂ ਨੂੰ ਸਾਰੇ ਸ਼ਰਧਾਂਜਲੀ ਦੇਣ ਲਈ ਇਕੱਤਰ ਹੋਏ ਹਾਂ ਔਰ ਆਪਣੀ ਸਾਰਿਆਂ ਦੀ ਸੱਚੀ ਸ਼ਰਧਾਂਜਲੀ ਉਹਨਾਂ ਦੇ ਪ੍ਰਤੀ ਇਹ ਹੀ ਹੈ ਕਿ ਹੇ ਪਰਮਾਤਮਾ ਸਾਡੇ ਸਰਪੰਚ ਸਾਹਿਬ ਜੋ ਸੰਸਾਰ ਤੋਂ ਰੁਖਸਤ ਹੋ ਕੇ ਗਏ ਆ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਦਾ ਸਦਾ ਹੀ ਨਿਵਾਸ ਦੇਣਾ ਔਰ ਜੋ ਇਸ ਪਰਿਵਾਰ ਦੇ ਉੱਤੇ ਦੁੱਖ ਦੀ ਘੜੀ ਆ ਪਈ ਆ ਇਸ ਪਰਿਵਾਰ ਨੂੰ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਸਾਰੇ ਸੰਬੰਧੀਆਂ ਨੂੰ ਜੋ ਉਹਨਾਂ ਦੇ ਉੱਤੇ ਦੁੱਖ ਦਾ ਭਾਣਾ ਆ ਪਿਆ ਉਹਨਾਂ ਨੂੰ ਭਾਣਾ ਮੰਨਣ ਦਾ ਵਾਲ ਬਖਸ਼ਣਾ ਇਹ ਹੀ ਸਾਡੀ ਸੱਚੀ ਸ਼ਰਧਾਂਜਲੀ ਹੈ ਮੈਂ ਸਾਰੇ ਬੁਲਾਰਿਆਂ ਨੂੰ ਜਿਹਨਾਂ ਨੇ ਵੀ ਬੋਲਣਾ ਉਹਨਾਂ ਨੂੰ ਬੇਨਤੀ ਆ ਕਿ ਸਮੇਂ ਦਾ ਖਾਸ ਖਿਆਲ ਰੱਖਣਾ ਦੋ ਦੋ ਮਿੰਟ ਦਾ ਸਮੇਂ ਹਰ ਇੱਕ ਬੁਲਾਰੇ ਲਈ ਨਿਸ਼ਚਿਤ ਕੀਤਾ ਗਿਆ ਹੈ ਖਾਸ ਖਿਆਲ ਰੱਖਣਾ ਕਿਉਂਕਿ ਅੱਗੇ ਵੀ ਪ੍ਰੋਗਰਾਮ ਉਹਨਾਂ ਨੇ ਕਰਨੇ ਆ ਲੋਕਾਂ ਨੇ ਵਾਪਸ ਵੀ ਜਾਣਾ ਤੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਮਾਸਟਰ ਮਹਿੰਦਰਪਾਲ ਜੀ ਹੋਗੀ ਮੰਚ ਤੇ ਆਉਣ ਅਤੇ ਸਰਪੰਚ ਸਾਹਿਬ ਨੂੰ ਸ਼ਰਧਾਂਜਲੀ ਸਮਰਪਿਤ ਕਰਨ ਪਰ ਵੀ ਇੱਕ ਵਧੀਆ ਭਰਾ ਗੁਰਦੇਵ ਸਿੰਘ ਜੀ ਸੰਘਾ ਸਾਹਿਬ ਇਸ ਦੁਨੀਆਂ ਵਿੱਚ ਨਹੀਂ ਰਹੇ ਸਰਕੀ ਸਾਹਿਬ ਉਹਨਾਂ ਨੇ ਸਿਰਫ ਦੋ ਮਿੰਟ ਦੀ ਗੱਲ ਕੀਤੀ ਹੈ ਤੇ ਦੋ ਮਿੰਟ ਦੇ ਵਿੱਚ ਹੀ ਆਪਣੀ ਗੱਲ ਜਿਹੜੀ ਉਹ ਕਰਨੀ ਹੈ ਉਹ ਇਹ ਹੈ
कि उन्होंने मुढ़ला जीवन जिथे कि रहीमपुर रहे जमे पले सुरगीय चानन सिंह जी उन्होंने पिता जी सन और नाल दी नाल ही जिथे मुढ़ले जीवन की गल है प्राइमरी मिडल हाई तो बाद उन्होंने दसवीं जमात सरकारी हाई स्कूल खीवे तो की जो कि असी सहपाठी रहे एक बेंच से पढ़े एक इलाके रहे अज वो खीवा स्कूल जो कि असी सन 1965 की गल करते हैं तो लगभग एरिए बहुत स्कूल घट होंगे सी कह सकता कि 1800 विद्यार्थी इतने पढ़ता था एक एक क्लास के बहुत बहुत सैक्शन सन खीवे तो काफी जनता आई है और 35 अध्यापक पाल आके 40 का स्टाफ ते अज जे असी झाती मारते हैं ते उत्थे 63 विद्यार्थी जिथे कि सीनियर सैकेंडरी स्कूल है सिर्फ तो सिर्फ एक लैक्चरार है वह ही उस स्कूल सामता है ते बाकी दर्जा बदर्जा आपे साफ ला लो की है कि टोटल 6-7 स्टाफ मैंबर है। स्वर्गीय गुरदेव सिंह जी दसवीं कर तो बाद सरदार चानन सिंह जी की रहनमाई के थले इस पिंड के पंच बने पंच तो बाद सरपंच बने सरपंच तो बाद उन्होंने सारे समाजिक जीवन में बहुत सारे रुतबे हासिल किए रुतबे तो बहुत सेवा की है। सो इस करके असी सारे इस गल जानते हैं कि शायद इतने पता नहीं किहड़े वेले किहदी वारी लगनी है एक जरूर समाजिक तौर पर घाटा कि वो साडा साथी अज इस समाज दे विच नहीं रहा जिथे कि डिंपल जी की गल है मैं साल 1984 तो 90 तक इतने रहा सरकारी साढ़े को पहुंचा प्रेस क्लब मलिया कला रजिस्टर पंजाब वालों परिवार के नाल गहरा दुख प्रकट कर रहे हैं। जसप्रीत सिंह ढिलो ब्लाक प्रधान यूथ कांग्रेस इन्होंने भी बहुत गहरे दुख का प्रगटावा किया है। गुरदीप सिंह धमनवाल ब्लॉक मैंबर इन्हों वालों भी बहुत ही टेंपल जी के नाल शोक संदेश इन्हों का आया है। हुण मैं बेनती करूँगा अगले बुलारियां नूं सारे बार बार बेनती है कि समय का जरूर ख्याल रखना। बहुत ही सत्कारयोग साढ़े इस परिवार की बाग फुलवाड़ी के मुखी सरपंच गुरदेव सिंह जी जो कुछ दिन पहला उस अकाल पुरख वालों बख्शिश की हुई श्वासा रूपी पूंजी भोगते हुए गुरु चरणों में जा बराजे सन उन्हों की आत्म शांति दे जुगो जुग अटल श्री गुरु ग्रंथ साहब जी के अखंड जाप के भोग उपरंत कलयुग मह कीर्तन प्रधाना गुरमुख जपे लाए ध्यान के शब्द की समाप्ति उपरंत इस श्रद्धांजलि समागम के जुड़ बैठी गुरु रूप साहब संगत जीओ वाहेगुरु जी का खालसा वाहेगुरु जी की फतेह। गुरु नानक पातशाह जी ने गुरसिखा जीवन जाच जीवन के लिए तीन गलों का उपदेश दिता है किरत करनी नाम जपना और वंड के छकना ये तीनों ही गल चंगे कामों वाल इशारा करता है। संसार दे विच प्राणी आउंदा है अपने कामों प्रति अपनी जिम्मेवारियां निभा के संसार तो रुखसत हो जाता है पर जो प्राणी लोगों के लिए अपन जिम्मेवारियां निभाते हैं इस तरह ही संगतां उन्हां दे जाण तो बाद भी उन्हां दे लई सिर झुकाउंदियां हन। साडे बहुत ही सत्कारयोग साडे नगर दे नंबरदार सरदारा सिंह जी जो कि इस परिवार के नजदीकी रिश्तेदार हैं वो परिवार भी इस तरह ही समर्पित भावना के नाल 24 घंटे नगर की सेवा कर रहे हैं क्योंकि पहले उन्होंने जो डिस्ट्रिक्ट सैशन जज की अदालत चो रिटायर सुपरडेंट रिटायर हुए हैं
तो इस वे नगर के नंबरदारी का कार्य कर रहे हैं बिल्कुल निष्काम भावना के नाल साडे कोल राणा गुरजीत सिंह जी एम एल ए उन्होंने बहुत जरूरी काम पै गया इस करके वह परिवार के इस दुख के इस समय शामिल नहीं हो सके उन्होंने तरफों साड़ी पूरी टीम इत्थे हाजिर है तो मैं राणा गुरजीत सिंह जी की तरफों और समूह ब्लॉक कांग्रेस कमेटी कपूरथला की तरफों सरपंच गुरदेव सिंह जी प्रति अपनी श्रद्धा के फुल भेट करते हुए उस अकाल पुरख के चरणों के अरदास बेनती करते हुए कि सच्चे पातशाह जी ये जो जीव आत्मा आप जी के चरणों के पहुंच चुकी है इन्हों अपने चरणों के जगह बख्शो पिछे रिश्तेदार सज्जन स्नेहियों इस भाने मनण के सहन का बल बख्शो इन्ना कुछ कहते हुए दस किमां का जाचक है वाहिगुरु जी का खालसा वाहिगुरु जी की फतह। सात संगत जीओ कहना बड़ा सौखा ते मनना बड़ा औखा मौत मौत की है मौत एक कौड़ा अते सच्चा सच है सब तो पहला अपने तो बिछड़ी हुई रूह साडे सरपंच साहब जेड़ी के अपने घर की जिम्मेवारी और नगर की इलाके की सेवा करके गए मैं उन्होंने चरणों में बेनती करा कि जिनी भी साध संगत कट्ठी हुई आना प्यार ये दसदा पिया वा जाने अनजाने जे उन्होंने कोई गलती हो गई हो महाराज उन्होंने माफ करे साध संगत जिनी भी इकट्ठी हुई आप अरदास करिए कि इंसानी जामे में कई गलतियां हो जाएं वो गलती उन्होंने माफ करे मौत एक कौड़ा सच है किसी साधु संत की कोई सेवादार सेवा करता सी उहदे मन में लालसा जाग गई उन्होंने कह लगा कि मैं सारा कारोबार अपने हवाले करना चाहना संतां महापुरशां ने उन्होंने आर्डर किया कि एक सबका खरीद के लिया फिर अगला काम तेन बाद दसांगे उन्होंने उन्होंने कहा एक सबका ले गया ना वधे ते ना घटे घर घर दुकाना ते सारे जांदा रहा अगे भी कोई सियाणा महापुरश उन्होंने टक्कर पिया उन्होंने उन्होंने कहा सवाल पाया ये सबका निगाह ये जिंदगी का कौड़ा सच है जिस दिन अंत समा आ गया ना बल वधे ना घटे ये गल साडे सरपंच साहब ते टकदी आ जिन्ना भी उन्होंने जीवन बतीत किया उन्होंने सोच में आप सारे जानते हैं मैं हड्डी बीती गल उन्होंने दसदा मैं ते सतनाम सिंह भाजी 2004 उन्होंने मिलन आए पहली बार जो बह के मिले उन्होंने कहा कि बड़ा जोर लगता राणा जी ने बड़ा ढेडा प्यार लगता पर बह जाओ चाह पानी पियो एक जिंदगी च गलती ना करो किसी को जोर ना दिखाओ चिट्टे कपड़े ना पाओ जेडे बाहर चिट्टे कपड़े पा के लीडर बनते वे लीडर ना बनो लीडर साफ सुथरे बनो घर में पहन दो डब्बे खंड भी होंगी कहते जो बाहर लीडर कई बार करते कारोबार से ड्रम च दाने नहीं होंगे वह लीडर ना बनो उन्होंने गल पले बनी किरत कमाई की अज का कट ठाठा मारना दसता दो चार गल कर समा घटिया जिनी भी सेवा जरा अपने मां प्यो की करता असीसा लगदियां राजगद्दी बनाउंदियां मां दियां असीसा ते पिता की कमाई कोई भी यह ना सोचे कि बाहरों हुए मैं की लै लूं एक जागरण चल रहा सी उस दे विच जागरण वाले ने सवाल किया कि वह बंदा हथ खड़ा करे जिन्हें अज अपने मां प्यो के पैरी हथ लाया संगत बहुत बैठी सी इदां ही एक बंदे ने हथ खड़ा किया पर मैं भी उन्हां चों ही हां तुहाडे चों ही हां संगत चों ही हां पर मैनूं भी इहदे ते शक जाग गई कि इहदा मां प्यो जींदा नहीं होणा इहने तां हथ खड़ा किया बाद विच मैं उहदी घोख कीती इहो ही गल होई कि उह जदों धूफ बत्ती करदा सी उहदा मां प्यो जींदा नहीं सी आपां इस गल नूं भुल जांदे आ मां दा और पिओ दा बंदा दे नहीं सकदा कदी वी नाथ आश्रम जिन्ने बणे मैं माड़े नहीं कहणा कि नीयत माड़ी हुंदी आ कोई चीज़ नहीं माड़ी हुंदी बंदे तो पर कोई अंश
ਇਨਸਾਨੀਅਤ ਨਹੀਂ ਦੁਨੀਆ ਤੇ। ਇਸ ਕਰਕੇ ਜਿਹੜੇ ਨਾਲ ਆਸ਼ਰਮ ਬਣੇ ਆ ਬਜ਼ੁਰਗਾਂ ਲਈ, ਮੇਰੀ ਸੋਚ ਦੇ ਨਾਲ ਨਹੀਂ ਬਣਨੇ ਚਾਹੀਦੇ, ਨਹੀਂ ਬਣਨੇ ਚਾਹੀਦੇ। ਵਧੀਆ ਕੋਠੀਆਂ, ਵਧੀਆ ਗੁਰਦੁਆਰੇ, ਵਧੀਆ ਮੰਦਿਰ, ਘਰ, ਗੈਰਜਾ, ਸਟੋਰ ਬਣਨੇ ਚਾਹੀਦੇ ਆ, ਪਰ ਨਾਥ ਆਸ਼ਰਮ ਨਹੀਂ ਬਣਨੇ ਚਾਹੀਦੇ। ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਆ। ਔਰ ਜੋ ਮੈਂ ਅੱਜ ਗੱਲ ਸਿੱਖੀ, ਬਾਬਾ ਜੀ ਨੇ ਕੀਰਤਨ ਕੀਤਾ, ਮੇਰਾ ਦੋਸਤ ਸੰਤੋਖ ਸਿੰਘ USA ਆਇਆ ਸੀ ਅਮਰੀਕਾ ਤੋਂ, ਇਹਨਾਂ ਨੇ ਕੀਰਤਨ ਕਰਾਇਆ, ਪ੍ਰੋਗਰਾਮ ਖੰਡ ਪਾਠ ਕਰਾਇਆ, ਬਾਬਾ ਜੀ ਦੇ ਵਿਚਾਰ ਸੁਣੇ, ਉਸ ਦਿਨ ਤੋਂ ਬਾਬਾ ਜੀ ਦੇ ਨਾਲ ਜੁੜ ਗਏ। ਔਰ ਜੋ ਅੱਜ ਪਹਿਲੀ ਵਾਰੀ ਅਰਦਾਸ ਸੁਣੀ ਬਾਬਾ ਜੀ ਦੀ, ਮੂੰਹ ਦੀ ਸਿਮਤ ਕਰਨੀ ਚਾਹੀਦੀ, ਮੈਂ ਇੱਦਾਂ ਅਰਦਾਸ ਨਹੀਂ ਕਦੇ ਸੁਣੀ। ਅਸੀਂ ਸਪੀਕਰ ਲਾਉਣੇ, ਜਾਗਰਣ ਕਰਾਉਣੇ, ਰਾਤ ਨੂੰ ਲੋਕਾਂ ਨੂੰ ਸਾਰੀ ਰਾਤ ਪਰੇਸ਼ਾਨ ਕਰਦੇ, ਘੰਟਾ, ਦੋ ਘੰਟੇ, ਚਾਰ ਘੰਟੇ ਲਾ ਕੇ ਆਵਾਜ਼ ਓਨੀ ਰੱਖੋ। ਗੁਰੂ ਘਰ ਖੰਡ ਪਾਠ ਖੋਲੇ, ਉੱਧਰੋਂ ਵੀ ਸਪੀਕਰ ਚੱਲਦਾ ਹੁੰਦਾ, ਉੱਧਰੋਂ ਵੀ ਗੁਰੂ ਮਹਾਰਾਜ ਦੀ ਬਾਣੀ ਲਿਆ ਕੇ ਉਹ ਬਾਣੀ ਦੇ ਵਿੱਚੋਂ ਆਪਾਂ ਗੁਟਕਾ ਲੈ ਕੇ ਮੋਹਰੇ ਬਹਿ ਜਾਂਦੇ। ਇਹ ਗੱਲਾਂ ਆਪਾਂ ਨੂੰ ਨਹੀਂ ਸੋਚਦੀਆਂ, ਸਮੇਂ ਦੇ ਨਾਲ ਇਹਨੂੰ ਕਵਰ ਕਰੀਏ। ਆਪਾਂ ਸਿੱਖੀ ਧਰਮ ਪਿੱਛੇ ਜਾ ਰਿਹਾ, ਪੰਜਾਬੀਆਂ ਦਾ ਨਾਮ ਆ ਇੱਕ, ਇਸ ਕਰਕੇ ਫੋਰਨ ਵਾਲੇ ਵੀ ਬੈਠੇ ਆ, ਸਾਡੇ ਪਿੰਡ ਦੀ ਵੀ ਕੁੜੀ ਬੈਠੀ ਆ, ਇਹਨਾਂ ਗੱਲਾਂ ਨੂੰ ਆਪਾਂ ਕਵਰ ਕਰੀਏ। ਹੁਣ ਮੈਂ ਸੋਰੀ ਚਾਹੁੰਦਾ, ਕਿਸੇ ਦਾ ਮੈਂ ਨਾਂ ਨਹੀਂ ਲੈਣਾ, ਨਾਵਾਂ ਦੇ ਚੱਕਰਾਂ ਵਿੱਚ ਪੈ ਗਿਆ। ਸਾਰੀ ਸੰਗਤ ਤੁਸੀਂ ਪੂਜਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੀ ਬਹੁਤ ਪਾਬੰਦੀ ਆ ਗਈ, ਪਬਲਿਕ ਬਹੁਤ ਦੇਰ ਦੀ ਬੈਠੀ ਹੋਈ ਆ। ਜਿਹਨਾਂ ਦੇ ਸ਼ੋਕ ਸੰਦੇਸ਼ ਆ, ਹਰਦੇਵ ਸਿੰਘ ਜੀ ਬੀਟਾ ਬਲਾਕ ਪ੍ਰਧਾਨ ਸ਼ਾਹਕੋਟ, ਬਲਜਿੰਦਰ ਸਿੰਘ ਜੀ ਪੰਡਾਲ, ਰੁਪਿੰਦਰ ਸਿੰਘ ਜੀ ਲਿੱਤਰਾਂ ਤੋਂ, ਰਣਵੀਰ ਸਿੰਘ ਜੀ ਨੂਰਾ ਬਲਾਕ ਸੰਮਤੀ ਮੈਂਬਰ, ਦਲਵੀਰ ਸਿੰਘ ਜੀ ਕੰਗ ਬਲਾਕ ਸੰਮਤੀ ਮੈਂਬਰ ਆਵੇ, ਸਾਰੇ ਇਸ ਪਰਿਵਾਰ ਦੇ ਨਾਲ ਗਹਿਰਾ ਦੁੱਖ ਪ੍ਰਗਟ ਕਰਦੇ ਹੋਏ ਇਸ ਸਭਾ ਦੇ ਵਿੱਚ ਪਹੁੰਚੇ ਆ। ਸਮੇਂ ਦੀ ਬਹੁਤ ਪਾਬੰਦੀ ਆ, ਬੁਲਾਰੇ ਤਾਂ ਬਹੁਤ ਸਨ ਪਰ ਸਮੇਂ ਦੀ ਪਾਬੰਦੀ ਨਾ ਹੋਣ ਕਰਕੇ ਅਸੀਂ ਉਹਨਾਂ ਨੂੰ ਜ਼ਿਆਦਾ ਸਟੇਜ 'ਤੇ ਨਹੀਂ ਬੁਲਾ ਸਕਦੇ। ਮੇਰੀ ਬੇਨਤੀ ਆ ਕਿ DSP ਕਰਨਾਲ ਕਰਨੈਲ ਸਿੰਘ ਪੰਡਾਲ 2 ਮਿੰਟ ਲਈ, ਸਮੇਂ ਦਾ ਬਹੁਤ ਖਿਆਲ ਰੱਖਣਾ, 2 ਮਿੰਟ ਲਈ ਮਾਈਕ 'ਤੇ ਆਉਣਗੇ, ਸ਼ਰਧਾਂਜਲੀਆਂ ਦੇਣਗੇ। ਬੈਸ BDO ਸਾਹਿਬ ਨਕੋਦਰ, ਭਵਿੰਦਰ ਸਿੰਘ JE, ਹਰਦੇਸ਼ ਭਾਰਦਵਾਜ JE ਸਾਹਿਬ, ਦਵਿੰਦਰ ਸਿੰਘ ਸੈਕਟਰੀ ਇਹ ਬਲਾਕ ਪ੍ਰਧਾਨ ਨਕੋਦਰ ਤੋਂ, ਸਾਰੇ ਹੀ ਇਸ ਪਰਿਵਾਰ ਦੇ ਨਾਲ ਬਹੁਤ ਗਹਿਰਾ ਸ਼ੋਕ ਪ੍ਰਗਟ ਕਰਦੇ ਹੋਏ ਸਭਾ ਦੇ ਵਿੱਚ ਪਹੁੰਚੇ ਆ। DSP ਸਾਹਿਬ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਜ਼ਿਆਦਾ ਗੁਰਦੇਵ ਸਿੰਘ ਜੀ ਹੁਣਾਂ ਨੂੰ ਤਾਂ ਨਹੀਂ ਜਾਣਦਾ ਸੀਗਾ, ਆਪਣੇ ਪੰਡਿਤ ਜੀ ਨਾਲ ਮੈਂ 2 ਵਾਰੀ ਮੇਲ ਹੋਇਆ ਇਹਨਾਂ ਨਾਲ, ਮੈਂ ਇਹਨਾਂ ਦੇ ਵਿਚਾਰਾਂ ਨਾਲ ਇੰਨਾ ਪ੍ਰਭਾਵਿਤ ਹੋਇਆ ਕਿ ਮੈਂ ਰਾਣਾ ਜੀ ਦੇ ਨਾਲ ਡਿਊਟੀ ਹੁੰਦਿਆਂ ਜੁੜ ਗਿਆ। ਅਤੇ ਮੈਂ ਹੁਣ, ਮੈਨੂੰ 2 ਸਾਲ ਹੋ ਗਏ ਰਿਟਾਇਰ ਹੋਏ ਜੀ, ਮੈਂ ਅੰਮ੍ਰਿਤਸਰ ਜ਼ਿਲ੍ਹੇ ਤੋਂ ਰਿਟਾਇਰ ਹੋਇਆ ਜੀ, ਅਤੇ ਮੈਂ ਇਹਨਾਂ ਦੀਆਂ ਗੱਲਾਂ ਤੋਂ ਹੀ ਰਾਣਾ ਸਾਹਿਬ ਦੇ ਨਾਲ ਜੁੜਿਆ, ਅੱਜ ਤੱਕ ਉਹਨਾਂ ਦੇ ਨਾਲ ਚੱਲ ਰਿਹਾ। ਇੱਥੇ ਮੈਂ ਨਕੋਦਰ ਚੱਲ ਰਿਹਾ, ਨਕੋਦਰ ਸਮਰਾ ਸਾਹਿਬ ਉਦੋਂ ਇੱਥੋਂ ਪਹਿਲੀ ਸੀਟ 'ਤੇ ਲੜੇ ਸੀਗੇ ਜੀ, ਅਤੇ ਉਦੋਂ ਇਹਨਾਂ ਨੇ ਜਦੋਂ ਮੇਰਾ ਇਹਨਾਂ ਨਾਲ ਪ੍ਰੇਮ ਹੋ ਗਿਆ, ਇਹਨਾਂ ਨੇ ਫਿਰ ਇਹਨਾਂ ਨੂੰ ਕਹਿ ਕੇ ਰਾਣਾ ਸਾਹਿਬ ਨੂੰ ਇੱਧਰ, ਅਤੇ ਫਿਰ ਇਹਨਾਂ ਨੇ ਮੈਨੂੰ ਲੰਬਰਦਾਰ ਜੀ ਨੇ ਬਹੁਤ ਜ਼ੋਰ ਪਾਇਆ, ਅਤੇ ਇੱਧਰੋਂ ਫਿਰ ਇਹਨਾਂ ਅਤੇ ਸਰਪੰਚ ਸਾਹਿਬ ਨੇ ਇਹਨਾਂ ਦੇ ਨਾਲ, ਫਿਰ ਮੈਂ ਇੰਨਾ ਪ੍ਰਭਾਵਿਤ ਹੋਇਆ ਇਹਨਾਂ ਦੀਆਂ ਗੱਲਾਂ ਤੋਂ, ਅਤੇ ਮੈਂ ਅੱਜ ਤੱਕ ਇਹਨਾਂ ਦੀਆਂ ਗੱਲਾਂ 'ਤੇ ਪਹਿਰਾ ਦੇ ਰਿਹਾ। ਸਾਨੂੰ ਇਹੋ ਇਹਨਾਂ ਦੀਆਂ ਗੱਲਾਂ ਤੋਂ ਸਿੱਖਣਾ ਚਾਹੀਦਾ, ਅੱਜ ਆਪਣੇ ਵਿੱਚ ਨਹੀਂ ਪਰ ਆਪਾਂ ਨੂੰ ਇਹਨਾਂ ਦੀਆਂ ਗੱਲਾਂ 'ਤੇ ਅਮਲ ਕਰਨਾ ਚਾਹੀਦਾ, ਅਤੇ ਅਮਲ ਕਰਦੇ ਹੋਏ ਆਪਾਂ ਪਾਰਟੀ ਦੇ ਨਾਲ ਪੱਕੇ ਜੁੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਇੰਚਾਰਜ ਕਪੂਰਥਲਾ ਸ਼੍ਰੋਮਣੀ ਅਕਾਲੀ ਦਲ ਦਾ ਵੀ ਇਸ ਪਰਿਵਾਰ ਦੇ ਨਾਲ ਬਹੁਤ ਗਹਿਰਾ ਸੰਬੰਧ ਹੈ, ਤੇ ਆਪਣਾ ਸ਼ੋਕ ਸੰਦੇਸ਼ ਉਹਨਾਂ ਨੇ ਇਹਨਾਂ ਨੂੰ ਭੇਜਿਆ ਹੈ। ਸਾਰੇ ਬੁਲਾਰਿਆਂ ਨੂੰ ਮੇਰੀ ਫਿਰ ਬੇਨਤੀ ਆ ਕਿ ਸਮੇਂ ਦਾ ਬਹੁਤ ਖਿਆਲ ਰੱਖਣ। ਮੇਰੀ ਬੇਨਤੀ ਆ ਕਿ ਦਰਸ਼ਨ ਕਾਹਲੀ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਮੰਚ 'ਤੇ ਆਉਣ ਅਤੇ ਸ਼ਰਧਾਂਜਲੀ ਆਪ ਦਾ। ਦਰਿਆਏ ਕੰਢੇ ਮੰਗਲਾ ਬੈਠਾ ਕੇਲ ਕਰੇ, ਕਹਿਲ ਕਰੇ ਦੇ ਹੰਚ ਨੂੰ ਅਚਿੰਤੇ ਬਾਜ ਬਣੇ। ਸਾਹਿਬ ਦੀਪ ਸਿੰਘ ਜੀ, ਸਾਬਕਾ ਸਰਪੰਚ, ਜਿਹੜੇ ਉਸ ਦਿਨ ਪਹਿਲਾਂ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਪਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਚਰਨਾਂ 'ਚ ਜਾ ਬੈਠੇ ਹਨ। ਉਹਨਾਂ ਦੇ ਜਾਣ 'ਤੇ ਜਿਹੜਾ ਪਰਿਵਾਰ ਨੂੰ
ਗੁਰਦੇਵ ਸਿੰਘ ਜੀ ਜਿੱਥੇ ਦ੍ਰਿੜ ਇਰਾਦੇ ਦੇ ਮਾਲਕ ਚੰਗੇ ਪ੍ਰਸ਼ਾਸਕ ਅਤੇ ਮਾਰਗ ਪ੍ਰਦਰਸ਼ਕ ਸਨ। ਮੈਂ ਸਮਝਦਾ ਹਾਂ ਇਹ ਉਹਨਾਂ ਨੂੰ ਵਿਰਾਸਤ ਚੋਂ ਮਿਲੀ ਸੀ ਜੋ ਉਹਨਾਂ ਨੇ ਪ੍ਰਸ਼ਾਸਕ ਕੰਮ ਕੀਤੇ। ਉਹਨਾਂ ਦੇ ਬਾਅਦ ਸਰਦਾਰ ਚਾਹਨਾ ਸਿੰਘ ਜੀ ਜਿਹੜੇ ਪਹਿਲਾਂ ਸਰਪੰਚ ਰਹੇ ਉਹਨਾਂ ਦੇ ਸੰਸਕਾਰ ਮਿਲਣ ਤੇ ਸਰਦਾਰ ਗੁਰਦੇਵ ਸਿੰਘ ਜੀ 10 ਸਾਲ ਲਗਾਤਾਰ ਇਸ ਨਗਰ ਦੀ ਸੇਵਾ ਕੀਤੀ। ਉਹਨਾਂ ਤੋਂ ਬਾਅਦ ਸਰਦਾਰ ਹਰਪ੍ਰੀਤ ਪਾਲ ਸਿੰਘ ਜੀ ਦੇ ਮਾਤਾ ਜੀ ਵੀ ਇਸ ਨਗਰ ਦੇ ਸਰਪੰਚ ਰਹੇ ਔਰ ਉਹਨਾਂ ਦੇ ਸੰਸਕਾਰਾਂ ਸਦਕਾ ਅੱਜ ਸਰਦਾਰ ਹਰਪ੍ਰੀਤ ਪਾਲ ਸਿੰਘ ਜੀ ਇਸ ਨਗਰ ਦੀ ਸੇਵਾ ਨਿਭਾ ਰਹੇ ਹਨ। ਆਪੇ ਬੈਠੀਆਂ ਸੰਗਤ ਮੇਰੀਆਂ ਭੈਣਾਂ ਬੈਠੀਆਂ ਨੇ, ਵੀਰ ਬੈਠੇ ਨੇ, ਲੰਬਾ ਸਮਾਂ ਪਿੰਡ ਦੀ ਕਮਾਨ ਸੰਭਾਲਣੀ ਉਹ ਸੌਖਾ ਕੰਮ ਨਹੀਂ। ਉਹਨਾਂ ਨੇ ਹਰ ਗਰੀਬ ਅਮੀਰ ਦੀ ਸੱਥ ਤੇ ਜਾ ਕੇ ਖੁਸ਼ੀ ਵੇਲੇ ਖੁਸ਼ੀਆਂ ਸਾਂਝੀਆਂ ਕੀਤੀਆਂ, ਕਮੀ ਵੇਲੇ ਕਮੀਆਂ ਸਾਂਝੀਆਂ ਕੀਤੀਆਂ। ਤਦ ਹੀ ਉਹਨਾਂ ਦੀ ਬਦੌਲਤ ਇਹ ਨਗਰ ਉਹਨਾਂ ਨੂੰ ਹਮੇਸ਼ਾ ਇਹ ਅਹੁਦਾ ਬਖਸ਼ਦਾ ਰਿਹਾ। ਔਰ ਜ਼ਿਆਦਾ ਸਮਾਂ ਬੋਲਣ ਦਾ ਅੱਗਿਆ ਨਹੀਂ, ਸੈਕਟਰੀ ਸਾਹਿਬ ਵੱਲੋਂ ਬਹੁਤ ਕੁਛ ਬੋਲਿਆ ਜਾ ਸਕਦਾ ਉਹਨਾਂ ਦੀ ਸ਼ਖਸੀਅਤ ਬਾਰੇ। ਹਜੇ ਪਰਿਵਾਰ ਨੂੰ ਬੜੀ ਲੋੜ ਸੀ ਉਹਨਾਂ ਦੀ, ਪਰਿਵਾਰ ਨੂੰ ਹਲੇ ਉਹਨਾਂ ਦੇ ਮਾਰਗ ਦਰਸ਼ਨ ਦੀ ਬੜੀ ਲੋੜ ਸੀ। ਬੜੇ ਕੰਮ ਕਰਨੇ ਸਨ ਉਹਨਾਂ ਨੇ, ਪਰ ਉਸ ਮਾਲਕ ਅੱਗੇ, ਵਾਹਿਗੁਰੂ ਅੱਗੇ, ਅਕਾਲ ਪੁਰਖ ਅੱਗੇ ਕਿਸੇ ਦੀ ਪੇਸ਼ ਨਹੀਂ ਜਾਂਦੀ। ਰਾਣਾ ਰਾਉ ਨਾ ਕੋ ਰਹੇ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਨੇ ਧੀਰ। ਜਿੱਥੇ ਉਹ ਚਲੇ ਗਿਆ ਨੇ, ਮੈਂ ਆਪਣੇ ਵੱਲੋਂ ਸਰਦਾਰ ਹਰਪ੍ਰੀਤ ਪਾਲ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਛੋਟੇ ਭਰਾ ਸਰਦਾਰ ਹਰਜੋਤ ਸਿੰਘ ਜੀ, ਭੈਣ ਇੰਦਰਜੀਤ ਕੌਰ ਜੀ ਕਨੇਡਾ, ਉਹਨਾਂ ਦੇ ਸਮੁੱਚੇ ਰਿਸ਼ਤੇਦਾਰਾਂ ਨਾਲ, ਇਸ ਨਗਰ ਨਾਲ, ਉਹਨਾਂ ਦੇ ਸਾਖ ਸੰਬੰਧੀਆਂ ਨਾਲ, ਆਪਣੀਆਂ ਦਿਲ ਦੀਆਂ ਡੰਗਾਈਆਂ ਚੋਂ ਦੁਖੀ ਮਨ ਦੇ ਨਾਲ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਇੱਕ ਗੱਲ ਮੈਂ ਕਰਨੀ ਚਾਹੁੰਦਾ ਹਾਂ, ਭਾਵਾਂ ਹਜੇ ਕੋਈ ਉਹਨਾਂ ਦੀ ਉਮਰ 70 ਸਾਲ ਦੀ ਸੀ, ਹਜੇ ਉਹਨਾਂ ਨੂੰ ਲੋੜ ਸੀ, ਪਰਿਵਾਰ ਨੂੰ ਬੜੀ ਲੋੜ ਸੀ, ਕਹਿੰਦੇ ਜਿਹਦਾ ਬਾਪ ਸਿਰ ਤੋਂ ਚਲੇ ਜਾਵੇ। ਅੱਜ ਜਦੋਂ ਮੈਂ ਹਰਪ੍ਰੀਤ ਹੋਣਾ ਨੂੰ ਦੇਖ ਰਿਹਾ ਸੀ, ਉਹਨਾਂ ਦੇ ਸਿਰ ਤੇ ਪੱਗੜੀ ਦੀ ਰਸਮ ਹੋ ਰਹੀ ਸੀ, ਉਹਨਾਂ ਦਾ ਕਿੰਨਾ ਮਨ ਭਰਿਆ ਸੀ। ਮਾਂ ਬਾਪ ਲੱਭਦੇ ਨਹੀਂ ਕਿਤੇ, ਹੁਸਨ ਜਵਾਨੀ ਮਾਪੇ ਤਿੰਨ ਰੰਗ ਜ਼ਿੰਦਗੀ ਚ ਲੱਭਦੇ ਨਹੀਂ। ਬੜਾ ਕੁਛ ਆਏਗਾ, ਸਾਡਾ ਪੈਸਾ ਹੋ ਸਕਦਾ, ਮਿਹਰਬਾਨੀਆਂ, ਜਗੀਰ ਹੋ ਸਕਦੀ ਹੈ, ਪਰ ਮਾਂ ਬਾਪ ਕਦੇ ਜ਼ਿੰਦਗੀ ਚ ਮੁੜਦੇ ਨਹੀਂ। ਉਹਨਾਂ ਦੇ ਜਾਣ ਤੇ ਜਿੱਥੇ ਪਰਿਵਾਰ ਗਹਿਰੇ ਸਦਮੇ ਚ ਹੈ, ਇਹ ਨਗਰ ਗਹਿਰੇ ਸਦਮੇ ਚ, ਅਸੀਂ ਆਪਣੇ ਵੱਲੋਂ, ਮੈਂ ਬਤੌਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੇ ਤੌਰ ਤੇ ਆਪਣੇ ਇਲਾਕੇ ਵੱਲੋਂ ਇਸ ਪਰਿਵਾਰ ਨੂੰ ਦਿਲ ਦੀਆਂ ਡੰਗਾਈਆਂ ਚੋਂ ਦੁਖੀ ਮਨ ਦੇ ਨਾਲ ਉਹਨਾਂ ਨਾਲ ਸ਼ਰੀਕ ਹਾਂ, ਉਹਨਾਂ ਦੇ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹਾਂ। ਔਰ ਅਕਾਲ ਪੁਰਖ ਅੱਗੇ, ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਸੱਚੇ ਪਾਤਸ਼ਾਹ ਉਹਨਾਂ ਦੀ ਆਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ, ਇਸ ਆਵਾਗਮਨ ਦੇ ਚੱਕਰ ਤੋਂ ਰਹਿਤ ਕਰੀ, ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਇਹੀ ਮੇਰੀ ਸੱਚੀ ਸ਼ਰਧਾਂਜਲੀ ਹੈ, ਇਹੀ ਮੇਰੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੁਖ ਸੰਦੇਸ਼ ਆਇਆ ਆਤਮਾ ਸਿੰਘ ਨੂਰਪੁਰ ਬਲਾਕ ਸੰਮਤੀ ਮੈਂਬਰ, ਗੁਰਦਿਆਲ ਸਿੰਘ ਬਾਬੂਪੁਰ ਸਾਬਕਾ ਸਰਪੰਚ, ਇਕਬਾਲ ਸਿੰਘ ਜੀ ਲੰਬੜਦਾਰ, SDO ਕਾਲਾ ਸੰਘਿਆ ਬਿਜਲੀ ਬੋਰਡ। ਮੈਂ ਅੱਗੇ ਬੇਨਤੀ ਕਰੂੰਗਾ ਸਾਡੇ ਕਾਮਰੇਡ ਦਰਸ਼ਨ ਸਿੰਘ ਜੀ ਨਾਲ 2 ਮਿੰਟ ਲਈ ਹੋਰ ਦੇ ਸ਼ਰਧਾਂਜਲੀ ਦੇ ਸੋਨ ਅਰਪਿਤ ਕਰਨਾ। ਸਭਨਾ ਮਰਨਾ ਆਇਆ ਵਿਛੋੜਾ, ਸਭਨਾ ਪੁੱਛੋ ਜਾਏ ਸਿਆਣਿਆ ਅੱਗੇ ਮਿਲ ਕੇ ਨਾ। ਇਹ ਆਪਾਂ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿਹੜੀ ਮੌਤ ਹੈ, ਮੇਰੇ ਵੀਰ ਕਹਿ ਕੇ ਗਏ ਹੈ ਬਹੁਤ ਸਾਰੇ, ਜਿਹੜੀ ਮੌਤ ਹੈ ਇਹ ਕੌਮੀ ਸਚਾਈ ਹੈ, ਜਸਾਰਤ ਹੈ। ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ, ਮਹਾਂਪੁਰਖਾਂ ਦੀ ਬਾਣੀ ਫਰਮਾਉਂਦੀ ਆ, ਮਰਨ ਲਿਖਾਏ ਮੰਡਲ ਮੈਂ ਆਏ। ਪਹਿਲਾਂ ਮੌਤ ਲਿਖਾਉਣੀ ਪੈਂਦੀ, ਫਿਰ ਮੰਡਲ 'ਚ, ਫਿਰ ਮਾਤਲੋਕ 'ਚ ਬੰਦਾ ਆਉਂਦਾ। ਪਰ ਬੜਾ ਅਫਸੋਸ ਹੁੰਦਾ ਜਿਸ ਮਨੁੱਖ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ ਉਹ ਸਮੇਂ ਤੋਂ ਪਹਿਲਾਂ ਚਲ ਜਾਵੇ। ਜਿਵੇਂ ਮੇਰੇ ਸਾਥੀ ਕਹਿ ਕੇ ਗਏ ਆ
ਮਾਂ ਪਿਓ ਦੀ ਹਮੇਸ਼ਾ ਲੋੜ ਹੁੰਦੀ ਹੈ। ਬਾਪ ਦਾ ਸਾਇਆ ਉੱਠ ਜਾਂਦਾ ਅਸੀਂ ਚੰਗੀ ਸਲਾਹ ਤੋਂ ਵਾਂਝੇ ਹੋ ਜਾਂਦੇ ਹਾਂ। ਬਹੁਤ ਸਾਰੇ ਹੋਣਗੇ ਮੇਰੇ ਵੀਰ ਕਿਸੇ ਦੀ ਮਾਂ ਨਹੀਂ ਕਿਸੇ ਦਾ ਬਾਪ ਨਹੀਂ, ਪਰ ਅਸੀਂ ਸਮਾਜ ਵਿੱਚ ਜੋ ਵਿਚਰਦੇ ਹਾਂ, ਅਸੀਂ ਜੋ ਦੇਖਦੇ ਹਾਂ, ਸਾਡੇ ਵਿੱਚ ਇਹ ਦੋਵਾਂ 'ਚੋਂ ਇੱਕ ਨਹੀਂ ਹੁੰਦਾ ਜਾਂ ਦੋਏ ਨਹੀਂ ਹੁੰਦੇ, ਕਈ ਵਾਰ ਬਦਕਿਸਮਤੀ ਦੇ ਨਾਲ ਬੜਾ ਮਹਿਸੂਸ ਹੁੰਦਾ। ਪਰਿਵਾਰ ਸੱਚਮੁੱਚ ਚੰਗੀ ਸਲਾਹ ਤੋਂ ਵਾਂਝਾ ਹੋ ਜਾਂਦਾ। ਮੇਰੀ ਹਰਪ੍ਰੀਤ ਉਹਨਾਂ ਨਾਲ ਵੀ ਗੱਲ ਹੋਈ ਸੀ, ਬੇਸ਼ੱਕ ਉਮਰ 70 ਸਾਲ ਕੁਛ ਵੀ ਨਹੀਂ ਹੁੰਦੀ, ਪੁਰਾਣੇ ਬਜ਼ੁਰਗ 100-100 ਸਾਲ ਤੋਂ ਟੱਪ ਜਾਂਦੇ ਆ, 70-70, 75-75, 80-80 ਸਾਲ ਦੇ ਚੰਗੀ ਤਰ੍ਹਾਂ ਤੁਰੇ ਫਿਰਦੇ ਨੇ ਬਜ਼ੁਰਗ, ਕੋਈ ਬਿਮਾਰੀ ਨਹੀਂ, ਕੋਈ ਕੱਖ ਨਹੀਂ। ਲੇਕਿਨ ਇਹੋ ਜਿਹੇ ਇਨਸਾਨ, ਇਹੋ ਜਿਹੀ ਸ਼ਖਸੀਅਤ, ਇਹ ਸੱਚ ਹੈ ਗੱਲ ਵੀ ਹੈ, ਹਾਜ਼ਰੀ ਤੋਂ ਲੱਗਦਾ ਉਹ ਕਿੰਨੇ ਮਹਾਨ ਹੋਣਗੇ, ਉਹ ਚੱਲ ਜਾਣ ਬੜਾ ਦੁੱਖ ਲੱਗਦਾ। ਮੇਰੀ ਬਦਕਿਸਮਤੀ ਇਹ ਆ ਕਿ ਮੈਂ ਉਹਨਾਂ ਨੂੰ ਦਰਸ਼ਨ ਨਹੀਂ ਕਰ ਸਕਿਆ, ਉਹਨਾਂ ਦੇ ਮਿਲਿਆ ਨੇ। ਪਰ ਮੈਂ ਇੱਕ ਗੱਲ, ਮੈਨੂੰ ਅੱਜ ਆਹ ਬੜਾ ਸਾਰਾ ਇਕੱਠ ਵੇਖ ਕੇ ਇੱਕ ਮਹਿਸੂਸ ਹੁੰਦਾ ਕਿ ਜਦੋਂ ਸਿਆਣਿਆਂ ਦਾ ਕਥਨ ਆ, ਜਦੋਂ ਕਿਸੇ ਚੰਗੇ ਬ੍ਰਿਖ ਦੀ ਕਿਸਮ ਦੀ ਜਾਣਕਾਰੀ ਲੈਣੀ ਹੋਵੇ, ਕਿਸੇ ਫਲਾਂ ਵਾਲੇ ਬੂਟੇ ਦੀ ਉਹਦੀ ਚੈਕਿੰਗ ਕਰਨੀ ਹੋਵੇ ਕਿ ਬੂਟਾ ਕਿੱਦਾਂ ਦਾ, ਫਿਰ ਉਹਦੇ ਫਲ ਦਾ ਸਵਾਦ ਚੱਕ ਕੇ ਪਤਾ ਲੱਗਦਾ ਕਿ ਬੂਟਾ ਕਿੱਦਾਂ ਦਾ। ਮੇਰੀ ਮੁਰਾਦ ਆ ਹਰਪ੍ਰੀਤਪਾਲ ਸਿੰਘ ਡੈਂਪਲ ਹੋਣੀ, ਮੈਂ ਛੋਟੇ ਵੀਰ ਨੂੰ ਇੱਕ ਅੱਧੀ ਵਾਰੀ ਮਿਲਿਆ ਹੋਊਗਾ, ਭੈਣ ਜੀ ਨੂੰ ਨਹੀਂ ਮਿਲੇ, ਮਾਤਾ ਜੀ ਨੂੰ ਨਹੀਂ ਮਿਲੇ, ਪਰ ਹਰਪ੍ਰੀਤ ਨੂੰ ਬਹੁਤ ਵਾਰ ਮਿਲਿਆ। ਮੈਨੂੰ ਬੜੀ ਵਾਰੀ ਮੌਕਾ ਮਿਲਿਆ ਹਰਪ੍ਰੀਤ ਨੂੰ ਮਿਲਦਾ, ਮੈਂ ਘਰੇ ਵੀ ਆਇਆ, ਇਹਨਾਂ ਦੇ ਆਫਿਸ ਬੈਠ ਕੇ ਗੱਲਾਂ ਗੁੱਲਾਂ ਕਰਕੇ ਚੱਲੀਦਾ ਸੀ। ਮੈਨੂੰ ਲੱਗਦਾ ਹੁੰਦਾ ਸੀ ਉਹ ਮਾਪੇ ਕਿੰਨੇ ਮਹਾਨ ਆ ਜਿਹਨਾਂ ਦਾ ਬੇਟਾ ਹੈ ਹਰਪ੍ਰੀਤ, ਅਤੇ ਉਹ ਸੱਚਮੁੱਚ ਅੱਜ ਇਹ ਕਹੀਏ ਵੀ ਚੰਗੀ ਸਲਾਹ ਤੋਂ ਵਾਂਝੇ ਹੋ ਗਏ ਇਹ ਪਰਿਵਾਰ। ਮੈਂ ਬਹੁਤਾ ਕੁਛ ਨਾ ਕਹਿੰਦਾ, ਸਮੇਂ ਦੀ ਬੜੀ ਸ਼ੋਰਟੇਜ ਆ, ਘੱਟ ਆ, ਬੜੇ ਵੱਡੇ ਵੱਡੇ ਆਗੂ ਬੈਠੇ, ਉਹਨਾਂ ਨੇ ਬੋਲਣਾ ਸੀ ਨਹੀਂ ਬੋਲੇ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਮਾਤਾ ਜੀ, ਸਾਡੇ ਬੜੇ ਸਤਿਕਾਰਯੋਗ ਮਾਤਾ ਜੀ ਬੀਬੀ ਅਮਰਜੀਤ ਕੌਰ, ਸਾਡੇ ਡਿੰਪਲ ਜੀ, ਸਾਡੇ ਭੈਣ ਜੀ ਡਿੰਪਲ ਉਹਨਾਂ ਦੀ ਵਾਈਫ, ਸਾਡੀ ਭੈਣ ਜੀ ਛੋਟਾ ਵੀਰ, ਮੈਂ ਸਾਰੇ ਪਰਿਵਾਰ ਨਾਲ ਆਪਣੇ ਦਿਲੋਂ ਦੁੱਖ ਸਾਂਝਾ ਕਰਦਾ। ਜਿਵੇਂ ਸਿਆਣਿਆਂ ਦਾ ਕਥਨ ਆ ਕਿ ਦੁੱਖ ਨੂੰ ਘਟਾਈਏ ਤਾਂ ਦੁੱਖ ਘਟਦਾ, ਜੇ ਕਿਸੇ ਦੀ ਖੁਸ਼ੀ ਵਿੱਚ ਸ਼ਾਮਿਲ ਹੋਈਏ ਖੁਸ਼ੀ ਵੱਧਦੀ ਆ, ਅਤੇ ਇਹ ਦੁੱਖ ਵਿੱਚ ਸ਼ਾਮਿਲ ਹੋਇਆ ਦੁੱਖ ਨੂੰ ਘਟਾਉਣ ਲਈ। ਮੈਂ ਦਿਲੋਂ ਹਮਦਰਦੀ ਕਰਦਾ, ਦੁੱਖ ਕਰਦਾ ਵੀ ਬਹੁਤ ਹੀ ਮਾੜਾ ਹੋਇਆ, ਸਾਨੂੰ ਬੜੀ ਲੋੜ ਸੀ, ਸਾਤੋਂ ਸਮੇਂ ਤੋਂ ਫਿਰ ਉਹ ਚਲੇ ਗਏ। ਮੈਂ ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਭੇਟ ਕਰਦਾ, ਬਹੁਤਾ ਨਾਂ ਸਮਾਂ ਲੈਂਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫ਼ੀ ਮੰਗਦੇ ਹਾਂ ਜਿਨ੍ਹਾਂ ਦੇ ਸ਼ੋਕ ਸੰਦੇਸ਼ ਆਏ ਆ, ਮਨਜੀਤ ਸਿੰਘ ਜੀ ਮਾਨ, ਪ੍ਰੈਸ ਕਲੱਬ ਰਜਿਸਟਰ ਪੰਜਾਬ, ਰਵਿੰਦਰ ਵਰਮਾ ਜੀ ਸੂਬਾ ਜਨਰਲ ਸਕੱਤਰ ਪੰਜਾਬ, ਮਨਜੀਤ ਮੰਗਾ ਜੀ, ਸਤਨਾਮ ਬੱਗਾ ਜੀ, ਇਹਨਾਂ ਨੇ ਵੀ ਇਸ ਪਰਿਵਾਰ ਦੇ ਨਾਲ ਬਹੁਤ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ। ਮੈਂ ਅਗਲੇ ਬੁਲਾਰੇ ਨੂੰ ਬੇਨਤੀ ਕਰੂੰਗਾ, ਸਰਦਾਰ ਸਰਵਣ ਸਿੰਘ ਜੀ ਹੇਰ, ਆਮ ਆਦਮੀ ਪਾਰਟੀ, ਸਰਦਾਰ ਸਰਵਣ ਸਿੰਘ ਜੀ ਹੇਰ। ਤਰਨ ਤਾਰਨ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦੇ ਵਿੱਚ ਸਮੁੱਚੀ ਸਾਧ ਸੰਗਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਭ ਸਮਾਜ ਦੀ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਸਰਦਾਰ ਗੁਰਦੇਵ ਸਿੰਘ ਜੀ, ਸਾਬਕਾ ਸਰਪੰਚ ਸਾਹਿਬ, ਜੋ ਕੁਝ ਦਿਨ ਪਹਿਲੇ ਇੱਕ ਸੰਕੇਤ ਜਿਹੀ ਬਿਮਾਰੀ ਦੀ ਚਾਲ ਵਿੱਚ ਆ ਕੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਅਤੇ ਉਪਰੰਤ ਪਰਿਵਾਰ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ। ਅਸੀਂ ਅੱਜ ਸਭ ਉਹਨਾਂ ਨੂੰ ਕਦੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇਕੱਤਰ ਹੋਏ ਹਾਂ। ਸਤਿਕਾਰਯੋਗ ਸਤਸੰਗ ਜੀ, ਅੱਜ ਭਰੀ ਹੋਈ ਸੰਗਤ ਦੇ ਵਿੱਚ ਸਾਨੂੰ ਬਹੁਤ ਦੇ ਬੀਬੀ ਮਨਦੀਪ ਕੌਰ ਹੇਰ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਅਤੇ ਸਮੁੱਚੀ ਆਮ ਆਦਮੀ ਪਾਰਟੀ ਹਲਕਾ ਨਕੋਦਰ ਵੱਲੋਂ ਇਸ ਪਰਿਵਾਰ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦੇ ਹੋਏ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਇਸ ਪਰਿਵਾਰ 'ਤੇ ਗੁਰੂ ਮਹਾਰਾਜ ਜੀ ਮਿਹਰ ਭਰਿਆ ਹੱਥ ਰੱਖਣ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪਰਿਵਾਰ ਬੀਬੀ ਅਮਰਜੀਤ ਕੌਰ ਸਾਬਕਾ ਸਰਪੰਚ, ਹਰਪ੍ਰੀਤਪਾਲ ਸਿੰਘ ਜੀ ਸਰਪੰਚ ਸਾਹਿਬ, ਪ੍ਰਭਜੋਤ ਸਿੰਘ ਜੀ, ਇਹਨਾਂ ਸਾਰਿਆਂ ਦਾ ਹੀ ਆਪਸੀ ਪਿਆਰ ਸਤਿਕਾਰ ਬਣਿਆ ਰਹੇ, ਜਿਸ ਪਿੱਛੋਂ ਇਹ ਪਰਿਵਾਰ
तीसरी पीढ़ी के नगर की इलाके की समाज सेवा भावना के नाल काम कर रहा महाराज उदम बख्शे उन्हें ही पूर्णा से चलते हुए अगे समाज की सेवा करते रहना। वाहेगुरु जी का खालसा वाहेगुरु जी की फतेह। बेनती करूंगा सरदार हरदेव सिंह जी लाडी सीनियर कांग्रेस लीडर सरपंच वालों श्रद्धांजलि देंगे। साहब श्री गुरु ग्रंथ साहब महाराज की हजूरी जुड़ बैठी गुरु प्यारी साध सक जी फतेह समझी करिए। वाहेगुरु जी का खालसा वाहेगुरु जी की फतेह। ये आचेरी लिखिया ते आ हुकम कमाए कले आवे नानका सदे उठ जाए दे महामाकसा। साढ़े बहुत ही सत्कार जो सरपंच साहब साहब गुरदेव सिंह जी संघा साहब जेडे परमात्मा दिती हुई आर जो के परमात्मा के चरणों में जाप रहे उन्होंने जान समूह संघा परिवार को नगर को इलाके कह दसह का पाणा वापरिया जोड़ा ना पूरा होने वाला। मेरे तो पहलों सारे बुलारिया ने बड़ा विस्तार से परिवार बारे उन्होंने जीवनी बारे दसिया। सरपंच साहब मेरा जड़ा जदों मैं पढ़ के कारोबार च लगा सी और खेती शुरू की तो उदों का सरपंच साहब नाल सांझ पई प्यार पिया क्योंकि साढ़े बजुर्ग सियासत दे विच सी और ये दोनों एरिया जिहड़ा वह मेरे स्वर्गवासी दया जी साहब दरबारा सिंह जी और ये सरपंच साहब सारी बड़ी वड्डी टीम हुंदी सी आदि साहब और होर इन्हां दे बहुत वड्डे साथी सी दोनों दे सिद्धू साहब। सो इन्होंने जो समाज लिए किया वो जो साढ़े परिवार लिए किया जो उन्होंने पंजाब लिए किया सरपंच साहब एक दसा नौ की कमाई करने वाले एक नेक सुभा के मालिक सन। जिस तरह जो बुलारिया ने दसिया वो इन बिन इस परिवार से पूरी तरह टुकदा क्योंकि इन्होंने अपना परिवार नहीं देखा अपना कारोबार नहीं देखा इन्होंने हरेक की जिस जिसन किसी लोड़ पई उसकी लोड़ पूरी करने की इन्होंने कोशिश की। ये होंगी एक प्यार की भावना एक सेवा सेवा कह देना बड़ा सौखा और सेवा निभानी और सेवा करनी बड़ी औखी आ जी कि इस परिवार के हिस्से आई। अज बहुत सानू इस गल की घाट आ पर सानू अज सरपंच साहब बहुत वधिया परिवार दे के गए। मेरे वीर हरप्रीतपाल जी डिंपल जी जिहड़े सरपंच साहब और उन्होंने छोटे वीर प्रभजोत सिंह जी और साढ़े सत्कार जो माता जी माता अमरजीत कौर जी साड़ी भैन और सारा ही परिवार संघा परिवार सानू समाज में एक वधिया समाज सेवी परिवार दे के गए। भावें जिम्मेवारियां सरपंच साहब ने डिंपल जी ने पहले ही पा दित्तियां सी पर जो बजुर्गों का परिवार के बैठ के वो अपने सारे कारोबार को भी देखते सन और इन्होंने भी बहुत चंगी सलाह दे के समाज के विचरण लिए तोरते सन और हरेक सज्जन के नाल आम फड़ के खड़ते सन और मैनू भी बहुत बार उन्हों तो बहुत कुछ सीखने का मौका मिलया। असी जदों आलूआं के काम के बहुत उतराव चढ़ा है कई बार आलू सड़कों पर भी सुटने पे आलू ने स्वर्ग भी बनाए तो नुकसान भी होए उन्होंने सरपंच साहब ने हमेशा इस दोनों नूं बड़ी वधिया खेती जिहड़ी करनी सिखाई और की क्योंकि स्कूल स्टोर उदों साढ़े आले पासे होंदे सी साढ़े परिवारों के उदों इत्थों आलू उत्थे लैके जांदे होंदे सी हुण तां चलो उग्गी एक सेंटर बन गया कोल्ड स्टोरां का। सो उदों दा सरपंच साहब दा जिहड़ी ये बड़ा कुछ उन्होंने सानूं भी सिखाया। सो इस परिवार में जिते घाट पई है मैं समझदा निजी तौर पर मैनू भी बहुत वड्डी घाट आ पिछे जे उन्होंने मिलन आए उदों बीमार सन डिंपल जी नाल सी बड़ा जर बड़िया पुरानियां गल्लां उन्होंने सांझियां कीतियां। सो ये जिहड़ा उन्हां दा जिंदगी दा तजर्बा सी असीं उत्थों वांझे हो गए हाँ। सो मैं ज़्यादा लंबा ना जाता होया तुसीं बड़े लंबे समय तो बैठे हाँ मैं सच्चे पातशाह परमात्मा अगे अरदास बेनती करदा सच्चे पातशाह परमात्मा इस परिवार ते मेहर बरसात रखो प्यार अथवा बख्शो चढ़दी कला बख्शो और बेनती करते हैं साढ़े सरपंच साहब नूं अपनी जाना च निवास स्थान बख्शो सानू सारयां नूं भाणा मन्नण दा बल बख्शो इन्नी बेनती करता होया सारी संगत तों खिमा दा जाच। वाहिगुरू जी का खालसा वाहिगुरू जी। ਸਾਡੇ ਸੱਜਣ ਸ਼ੋਕ ਸੰਦੇਸ਼ ਲੈ ਕੇ ਉਪਸਥਿਤ ਹੋਏ ਆ ਰਣਜੀਤ ਸਿੰਘ ਜੀ ਜੀਤਾ ਮਲੀਆਂ ਕਲਾਂ ਕ੍ਰਿਸ਼ਨ ਲਾਲ ਜੀ ਖੱਟਣ ਨਕੋਦਰ ਤੋਂ ਅਸ਼ਵਨੀ ਕੋਲੇ ਜੀ ਨਕੋਦਰ ਤੋਂ ਰਜਨੀਸ਼ ਗੌਤਮ ਚੂੜ ਤੋਂ ਕ੍ਰਿਸ਼ਨ ਲਾਲ ਜੀ ਬਠਲਾ ਉੱਗੀ ਤੋਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਸਾਰਿਆਂ ਦੇ। ਸਾਡੇ ਅਗਲੇ ਬੁਲਾਰੇ ਹਨ ਸਰਦਾਰ ਹਰਦੇਵ ਸਿੰਘ ਜੀ ਔਜਲਾ ਬਲਾਕ ਪ੍ਰਧਾਨ ਨਕੋਦਰ।
बाणी के बहुत नाम के जहाज शब्द गुरु धन धन साहब श्री गुरु ग्रंथ साहब जी की पवित्र गोद में गुरदेव सिंह संघा जी की अंतम अरदास जुड़ बैठी गुरु रूप साध संघ जी सब तो पहला फतेह प्रवान करो गल के फतेह बुलाओ वाहेगुरु जी का खालसा वाहेगुरु जी की फतेह। पवित्र गुरबाणी का फरमान है जिहा चीरी लिखिया यह हुक्म कमाए कले आवे नानका सदे उठे जा दिमाग महावाकन साहब सरदार गुरदेव सिंह जी संघा कुछ दिन तो परमात्मा ने दिती हुई स्वास्थ रूपी पूंजी ने भुगते हुए गुरु चरण में जा बराजे ने उन्होंने मन की शांति लिए परिवार की सुख शांति लिए परसों दिनों धुर की बाणी आए दिन सगली चंद्र पलाई रबी बाणी के तीन तीन प्रवाह चले ने संभूरता हुई है। उस तो उपरंत भाई दलजीत सिंह जी ने बड़े रसभिने कीर्तन ही सानू दुनियावी लोगों को यह दसण की कोशिश की है कि मौत एक अटल सच्चाई है कदों आनी है किवें आनी है इस बारे किसी ने कोई ज्ञान नहीं क्या जाने क्या मरेंगे कैसा मरना होए जे सहब मनो ना विसरे तो सहला मरना हो टाइम बहुत हो गया बोलों बहुत जी करता सी पर मेरे तो वक् वक् बुलारिया ने सरदार गुरदेव जी सिंह बारे दसण की कोशिश की है पर गुरबाणी का फरमान है प्रतख नूं फरमान की लोड़ नहीं जिहड़ी प्रतख सामने दिखदी होए उहनूं दसण की लोड़ नहीं। और बाबा गुरु अर्जन देव जी ने अपनी बाणी दे विच लिख दिता जदों आपां सुखनी साहब पढ़ते हाँ संग रंज आरस तेरे धना तू क्या लपटावे मूर्ख मना तेरे नाल माया धन दौलत मेहरबानियां कुछ नहीं जाना सारा कुछ इत्थे रह जाना। पर पंच पातशाह ने अपनी बाणी विच लिखिया जो साडे नाल जाना ओह की आ मात पिता सुत मीत ना भाई मन ऊहा नाम तेरे संग सहाई जहां महा भयान दूत जम दले केवल नाम संग तेरे चले आ नाम आ जिहड़े इन्ने इलाके दे सारे जिले दे खास करके पंजाब तो लोग संघा साहब नूं श्रद्धा दे फुल भेट करना आ इह उहनां दी जिंदगी दा खट्टिया होया नाम है। मैं ज्यादा ना समा लैंदा होया आखिर विच संघा परिवार नाल दुख सांझा करदा हाँ और परमात्मा अग्गे अरदास करदा कि सच्चे पातशाह उस विछड़ी हुई रूह नूं अपने चरणों में निवास बख्शन परिवार को भाड़ा मनने का बल बख्शन समर साहा लिखिया मिलकर पाओ तेल दिल सज्जन सीसड़िया होवे सहज जमेल वाहिगुरु जी का खालसा वाहिगुरु जी की फतह। वक् वक् आए हुए पिंडा तो सरपंच साहबान पंच साहबान सारे तो माफी चाहते हैं कि अस थानू स्टेज से समा नहीं दे सकते हुण मैं सब तो लास्ट के इस परिवार वालों संघा परिवार वालों साढ़े बहुत ही हरमन प्यारे लीडर सरदार अमरजीत सिंह जी समरा साहब नूं बेनती करूंगा कि इस परिवार वालों सारे आए हुए सज्जणा दा धन्नवाद करनगे सरदार अमरजीत सिंह समरा समरा साबका मंत्री पंजाब ग्रंथ साहब जी दी पवित्र हाजरी विच बैठिया मेरिया सत्कारयोग भैणा भरा अते प्यारी साध संगत जी अज दी इह शोकमय सभा अज दा इह महान इकट्ठ स्वर्गीय सत्कार जो गुरदेव सिंह संघा जी की याद में उन्होंने अंतम श्रद्धांजलि भेंट करने के लिए आप सारे एकत्र हुए हैं। जो भी इंसान इस दुनिया में आया उसने एक दिन जरूर जाना यह एक अटल सच्चाई है। पर जेड़े इंसान अपनी जिंदगी दे विच विचरते हुए चंगे काम करते हैं नेक काम करते हैं धार्मिक पक्षी काम करते हैं समाज पक्षी काम करते हैं उन्होंने उस्तत होंगी है उन्होंने बड़ियाई होंगी है। मेरे तो पहला बहुत सारे बुलारिया ने बहुत ही उच्चे शब्दों में संघा परिवार का जो इस इलाके ना आ जो इस इलाके उन्होंने सेवा आदि बारे तुम सारिया ने जिक्र किया। पिछले कुछ साल तो मेरा भी इस परिवार के नाल बहुत ही गूढ़ा संबंध बना। मैं सत्संग साहब के
ਸਮਝਾ ਕੇ ਉਹਨਾਂ ਦੀ ਸ਼ਖਸੀਅਤ ਤੋਂ ਬਹੁਤ ਹੀ ਪ੍ਰਭਾਵਿਤ ਹੋ ਗਏ ਕਿਉਂਕਿ ਇਹ ਪਿੰਡ ਸੰਘਾ ਸਾਹਿਬ ਦੇ ਪਿਤਾ ਜੀ ਸਾਹ ਚੰਨਣ ਸੋਹਣਾ ਤੋਂ ਲੈ ਕੇ ਉਹ ਵੀ ਸਰਪੰਚ ਰਹੇ ਆ, ਸਾਹ ਗੁਰਦੇਵ ਸਿੰਘ ਹੋਰੀ ਵੀ ਸਰਪੰਚ ਰਹੇ ਕਾਫੀ ਅਰਸਾ, ਸਾਡੀ ਮਾਤਾ ਅਮਰਜੀਤ ਕੌਰ ਵੀ ਸਰਪੰਚ ਰਹੀ ਆ, ਔਰ ਮੇਰੇ ਛੋਟੇ ਭਰਾ ਦੇ ਨਾਤੇ ਮੈਂ ਸਮਝਦਾ ਕਿ ਡਿੰਪਲ ਉਹ ਵੀ ਪਿਛਲੀ ਵਾਰੀ ਜਦੋਂ ਪੰਚਾਇਤ ਦੀ ਚੋਣ ਹੋ ਰਹੀ ਸੀ ਮੈਂ ਵੀ ਆਪਣੇ ਪਿੰਡ ਪੰਚਾਇਤ ਦੀ ਚੋਣ ਦੇ ਲਈ ਗਿਆ ਹੋਇਆ ਸੀ। ਮੈਨੂੰ ਇੱਥੋਂ ਕਿਸੇ ਸਾਡੇ ਸਾਥੀ ਨੇ, ਕਿਸੇ ਪਿੰਡ ਦੇ ਸਾਥੀ ਨੇ ਦੱਸਿਆ ਕਿ ਸਰਪੰਚ ਦੀ ਚੋਣ ਹੋ ਰਹੀ ਆ, ਡਿੰਪਲ ਸਰਪੰਚ ਦੀ ਚੋਣ ਲੜ ਰਿਹਾ ਪਰ ਪੁਲਿਸ ਵਾਲੇ ਉਹਨੂੰ ਫੜ ਕੇ ਲੈ ਗਿਆ। ਮੈਂ ਕਿਹਾ ਮੈਂ ਸਾਰਾ ਕੰਮ ਆਪਣਾ ਉੱਧਰੋਂ ਛੱਡ ਕੇ ਇੱਥੇ ਪਹੁੰਚਿਆ, ਕਿਹਾ ਵੀ ਥਾਣੇਦਾਰ ਕਿੱਥੇ ਆ, ਉਹਨੂੰ ਲੱਭਿਆ, ਕਿਹਾ ਮਤਲਬ ਇਹ ਵੀ ਜਿਹੜੀ ਚੋਣ ਹੋ ਚੁੱਕੀ ਆ, ਆਹ ਜਿਹੜੇ ਤੁਹਾਡੇ ਡੱਬੇ ਆ ਜਾਂ ਚੋਣ ਕਰਾਉਣ ਆਏ ਆ, ਇਹ ਸਾਰਾ ਕੰਮ ਅਸੀਂ ਇਹ ਖਿਲਰ ਜਾਣਾ, ਇਹ ਕੋਸ਼ਿਸ਼ ਕਰਾਂਗੇ ਅਸੀਂ ਇਹ ਸਭ ਕੁਝ ਚੁੱਕ ਕੇ ਲੈ ਜਾਣਾ। ਬਹੁਤ ਸਾਰੇ ਸਾਥੀ ਪਿੰਡ ਵਾਲੇ ਵੀ ਮੇਰੇ ਨਾਲ ਸੀ ਔਰ ਸਰਪੰਚ ਸਾਹਿਬ ਨੇ, ਮੈਂ ਕਿਹਾ ਮੈਂ ਉਹਨੂੰ 10 ਮਿੰਟਾਂ ਜਿੱਥੇ ਲਿਆਓ, ਔਰ ਮੇਰਾ ਖਿਆਲ ਹੈ ਮੈਂ 10-15 ਮਿੰਟਾਂ ਵਿੱਚ ਹੀ ਇਹ ਡੈਂਪਰ ਨੂੰ ਇੱਥੇ ਲੈ ਕੇ ਆ ਗਿਆ। ਮੁੜ ਕੇ ਪੰਚਾਇਤ ਦੀ ਚੋਣ ਸ਼ੁਰੂ ਹੋਈ ਔਰ ਡੈਂਪਰ ਬਹੁਤ ਸਾਰੀਆਂ ਵੋਟਾਂ ਨਾਲ ਜਿੱਤ ਗਿਆ ਕਿਉਂਕਿ ਪੁਰਾਣੀ ਪਰੰਪਰਾ ਇਹਦੇ ਦਾਦੇ ਤੋਂ ਲਾ ਕੇ ਸਰਪੰਚ ਹੀ ਨਹੀਂ ਤਾਂ ਇੱਕ ਵਾਰੀ ਕੋਈ ਸਰਪੰਚ ਬਣ ਜਾਂਦਾ ਦੂਜੀ ਵਾਰੀ ਉਹਨੂੰ ਕੋਈ ਨਹੀਂ ਬਣਾਉਂਦਾ ਹੈਗਾ। ਇਹ ਜਿਹੜੇ ਵਧੀਆ ਕੰਮ ਕਰਦੇ ਆ, ਨੇਕ ਕੰਮ ਕਰਦੇ ਆ, ਉਹਨੂੰ ਵੀ ਇਸ ਤਰ੍ਹਾਂ ਦਾ ਮੌਕਾ ਮਿਲਦਾ। ਤੁਹਾਨੂੰ ਪਤਾ ਕਿ ਮੈਂ ਵੀ ਇੱਕ ਬਤੌਰ ਪੰਚ ਸਰਪੰਚ ਆਪਣੇ ਪਿੰਡ ਦਾ ਵੀ ਸਰਪੰਚ 2-3 ਵਾਰੀ ਰਿਹਾ, ਸੰਮਤੀ ਦੇ ਚੇਅਰਮੈਨ ਵੀ, ਮਾਰਕੀਟ 2 ਵਾਰੀ ਇਲੈਕਟਡ ਚੇਅਰਮੈਨ 2 ਵਾਰੀ ਰਿਹਾ। ਔਰ ਜਦੋਂ ਇੱਥੇ 22 ਇਲੈਕਸ਼ਨ ਹੋਈ ਨਕੋਦਰ ਵਿੱਚ ਅਤੇ ਸਾਹਿਬ ਬੇਅੰਤ ਸਿੰਘ ਉਹਨਾਂ ਦਾ ਰਾਜ ਸੀ, ਉਹ ਮੁੱਖ ਮੰਤਰੀ ਸੀ, ਸੀਟ ਵਿਹਲੀ ਹੋਈ, ਸਾਹਿਬ ਹਮਰਾਜ ਸੋਹਣੀ ਐਮ ਪੀ ਚੁਣੇ ਗਏ ਅਤੇ ਮੈਨੂੰ ਇੱਕ ਉਹਨੀ ਜੋ ਕੈਂਡੀਡੇਟ ਸਮਝ ਕੇ ਮੌਕਾ ਦਿੱਤਾ ਔਰ ਉੱਥੋਂ ਇਲੈਕਸ਼ਨ ਜਿੱਤ ਗਿਆ। ਬਾਅਦ ਦੇ ਵਿੱਚ ਆਪਣੀ ਮਿਹਨਤ ਹੁੰਦੀ ਆ, 4 ਵਾਰੀ ਲਗਾਤਾਰ ਮੈਨੂੰ ਵੀ ਐਮ ਐਲ ਏ ਬਣਾਇਆ, ਮੰਤਰੀ ਵੀ ਰਹੇ ਹਾਂ, ਪਰ ਆਹ ਜੋ ਪਿਛਲਾ ਸਮਾਂ ਕਿਉਂਕਿ ਇਹ ਜਿਹੜਾ ਦੋਨੇ ਦਾ ਇਲਾਕਾ ਨਕੋਦਰ 'ਚ ਆਇਆ, ਉੱਧਰੋਂ ਨੂਰਮਹਿਲ ਦਾ ਆਇਆ, ਆਪਾਂ ਚੋਣ ਨਹੀਂ ਜਿੱਤ ਸਕੇ, ਪਰ ਮੈਂ ਦੋਨੇ ਵਾਲਿਆਂ ਦਾ ਇਸ ਗੱਲੋਂ ਧੰਨਵਾਦੀ ਹਾਂ ਕਿ ਪਹਿਲਾਂ ਇੱਥੇ ਕਾਂਗਰਸ ਦਾ ਬਹੁਤ ਹੀ ਬੁਰਾ ਹਾਲ ਹੁੰਦਾ ਸੀ, ਕੋਈ ਇਹਨਾਂ 53 ਪਿੰਡਾਂ 'ਚੋਂ 72 ਵੋਟ ਕੱਢਦੀ ਸੀ। ਮੈਂ ਵੀ ਥੋੜ੍ਹੀ ਵਾਲੀ ਮਿਹਨਤ ਕੀਤੀ, ਸਾਰੇ ਸਾਥੀਆਂ ਨੇ ਸਾਥ ਦਿੱਤਾ ਅਤੇ 3200 ਵੋਟ ਇੱਥੇ ਪਿੰਡਾਂ 'ਚੋਂ ਕੱਢੀ ਸੀਗੀ ਸਾਰੀ, ਪਰ ਹੁਣ ਮਿਹਨਤ ਕਰਨ ਦੇ ਨਾਲ ਇਸ ਵੇਲੇ ਬਿਲਕੁਲ ਅਸੀਂ ਦੋਨੇ 'ਚੋਂ ਜੇਤੂ ਹਾਂ। ਮੈਂ ਇਲੈਕਸ਼ਨ ਚਾਹੇ ਲੜਾਂ ਚਾਹੇ ਨਾ ਲੜਾਂ, ਸਿਹਤ ਕਰਕੇ ਸਿਹਤ ਦੇ ਨਾਲ ਹੀ ਹਰ ਚੀਜ਼ ਹੁੰਦੀ ਆ, ਡਾਕਟਰ ਹਾਲੇ ਅਲਾਓ ਨਹੀਂ ਕਰਦੇ, ਫਿਰ ਵੀ ਦੇਖੋ ਜਿਹਨੂੰ ਵੀ ਇਲੈਕਸ਼ਨ ਲੜੀ ਆਪਾਂ ਉਹਦੀ ਡੱਟ ਕੇ ਮਦਦ ਕਰਨੀ ਹੈ। ਬਤੌਰ ਇੱਕ ਕਾਂਗਰਸ ਪਾਰਟੀ ਦੇ ਸਿਰਫ ਇੱਕੋ ਇੱਕ ਸ਼ਖਸ ਆ, ਜੇ ਉਹਨੂੰ ਕਿਤੇ ਪਾਰਟੀ ਨੇ ਗਲਤੀ ਕਰ ਲਈ ਤਾਂ ਹੋ ਸਕਦਾ ਫਿਰ ਸਾਨੂੰ ਜ਼ਰੂਰ ਹਰਾਉਣਾ ਪਊਗਾ, ਨਹੀਂ ਤਾਂ ਮੈਂ ਸਮਝਦਾ ਕਿ ਇਸ ਪਿੰਡ ਦਾ ਔਰ ਸਾਰੇ ਇਲਾਕੇ ਦਾ ਸਾਰੇ ਸਾਥੀਆਂ ਦਾ, ਮੈਂ ਪਹਿਲਾਂ ਵੀ ਜਿਹੜਾ ਜਿਹਦੇ ਨਾਲ ਮੇਰੇ ਤਲਕਾਤ ਹੋਏ ਆ ਉਹ ਬਤੌਰ ਇੱਕ ਕਿਸਮ ਦੇ ਪਰਿਵਾਰ ਦੇ ਤੌਰ 'ਤੇ ਆਪਣਾ ਹੀ ਸਾਥੀ ਸਮਝਦੇ ਹੋਏ, ਔਰ ਇਸ ਪਰਿਵਾਰ ਦੇ ਨਾਲ ਮੈਂ ਮਾਤਾ ਅਮਰਜੀਤ ਕੌਰ ਉਹਨਾਂ ਨੂੰ ਇਹ ਯਕੀਨ ਦਵਾਉਣਾ ਕਿ ਇਹ ਦੋਵੇਂ ਪੁੱਤਰਾਂ ਦਾ ਤੁਹਾਡੇ ਮੈਨੂੰ ਵੀ ਸਮਝੋ ਵੀ ਮੈਂ ਇਹਨਾਂ ਦਾ ਬੜਾ ਭਰਾ ਹਾਂ, ਇੱਦਾਂ ਹੀ ਸਾਡੀ ਭੈਣ ਇੰਦਰਜੀਤ ਕੌਰ, ਸਾਡਾ ਦਿਮਾਗ, ਮੈਂ ਸਮਝਦਾ ਕਿ ਤੁਹਾਡੇ ਹੀ ਪਰਿਵਾਰ ਦਾ ਮੈਂਬਰ ਹਾਂ, ਹਰ ਵੇਲੇ ਦੁੱਖ ਸੁੱਖ ਦੇ ਵਿੱਚ ਆਪਣੇ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਤੁਸੀਂ ਬਹੁਤ ਪਿਆਰ ਕੀਤਾ, ਬਹੁਤ ਸਾਥੀ ਹਾਂ, ਮੈਂ ਹਰ ਵੇਲੇ ਤੁਹਾਡੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਤੁਹਾਡਾ ਭਾਈਵਾਲ ਹਾਂ। ਸਮਾਂ ਬਹੁਤ ਹੋ ਚੁੱਕਾ, ਬਹੁਤ ਸਾਰੇ ਸਾਥੀਆਂ ਨੇ ਹਾਲੇ ਬੋਲਣਾ ਸੀ, ਮੈਂ ਹੀ ਡਿੰਪਲ ਉਹਨਾਂ ਨੂੰ ਬੇਨਤੀ ਕੀਤੀ ਕਿ ਪਿੱਛੋਂ ਲੋਕ ਸਾਰੇ ਉੱਠ ਕੇ ਜਾ ਰਹੇ, ਕਿਸੇ ਨੇ ਕਿਸੇ ਕੰਮ ਜਾਣਾ ਹੁੰਦਾ, ਕਿਸੇ ਨੇ ਕਿਸੇ ਕੰਮ ਜਾਣਾ ਹੁੰਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਅੱਜ ਸੰਘਾ ਪਰਿਵਾਰ ਦਾ ਦੁੱਖ ਵਡਾਉਣ ਦੇ ਲਈ ਆਏ ਆ। ਮੈਂ ਵੀ ਹੋਰ ਸਮਾਂ
ਨਾਂ ਲੈਂਦਾ ਹੋਇਆ ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ 'ਤੇ ਔਰ ਮੈਂ ਸਮਝਦਾ ਕਿ ਅੱਜ ਜਿਹੜਾ ਇਹ ਘਾਟਾ ਪਿਆ ਇਹ ਨਾਂ ਪੂਰਾ ਹੋਣ ਵਾਲਾ ਘਾਟਾ ਆ ਪਰ ਆਪਾਂ ਕਰ ਕੁਛ ਨਹੀਂ ਸਕਦੇ ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ ਹੈ ਬੜਾ ਭਰੇ ਹੋਏ ਮਨ ਦੇ ਨਾਲ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਸ ਪਵਿੱਤਰ ਪਿਛਲੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਪਰਿਵਾਰ ਦੇ ਸਿਰ ਮੱਥੇ 'ਤੇ ਬਹੁਤ ਬਹੁਤ ਧੰਨਵਾਦ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਬਹੁਤ ਸਾਰਿਆਂ ਨੂੰ ਬੇਨਤੀ ਆ ਕਿ ਜ਼ਰੂਰ ਖਾਣਾ ਖਾ ਕੇ ਖਾਣਾ ਜ਼ਰੂਰ ਜਿੰਨੀ ਵੀ ਲੋੜ ਹੈ ਉਹਨਾਂ ਉਸ ਹਿਸਾਬ ਦੇ ਨਾਲ ਇਹਨਾਂ ਸ਼ਬਦਾਂ ਨਾਲ ਫਿਰ ਮੈਂ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਆਇਆ ਤੇਰਾ ਗੱਲ ਦੇ ਦਿੱਤਾ ਜੀ।